लंगर सेवा इसकी एक परंपरा, इसकी एक विरासत है, तो इस विरासत के उत्ते सियासत हो रही है। मैं केपी सिंह टू द पॉइंट तुहाडा सब का स्वागत करता हूं। करनाल विच किसानां दा मोर्चा लगिया होया, तो इस मोर्चे के विचाले लंगर सेवा ते सियासत इत्थों शुरू हुंदी है। जो सुखबीर सिंह बादल बयान दिंदे आ कि गुरनाम सिंह चड़ूनी दा उन्हां नूं फोन आया सीगा, गुरनाम सिंह चड़ूनी इस दावे नूं नकारदे आ ते होर भी बहुत कुछ बोलते हैं। साडा सवाल यह है कि मोर्चे दे लई जानदाता लंगर दे लई फोन करेगा, यह भी सवाल होना चाहिए। सवाल यह भी होना चाहिए कि लंगर दे उत्ते सियासत क्यों हो रही है, कि इसनों धार्मिक रंगत देने की कोशिश तो नहीं की जा रही। इस मोर्चे को सवाल यह भी होना चाहिए, वड़ा सवाल यह होगा, लंगर लई फोन झूठ बोलता कौन? पहला बयान सुन लिए एच एस जी पी सी एस जी पी सी ते किसान आगुआ ने सुखबीर सिंह बादल दे इस बयान ते की कुछ किया, पहला सुन लिए उस तो बाद चर्चा शुरू करा। कल रात मैनू हरियाणा के जो संयुक्त मोर्चे के लीडर है गुरनाम सिंह चरूनी जी, उन्होंने मैं रात फोन आया सी कि उत्थे संगत बहुत है तो लंगर की सेवा का उत्थे इंतजाम हो जाए। तो मैं श्रोमणी गुरुद्वारा प्रबंधक कमेटी के प्रधान वीर कौर जी तो धामी साहब इतने बैठे है, दोनों की मैं ड्यूटी लाई है कि जल्दी तो जल्दी पानी तो लंगर का प्रबंध करनाल जिथे संघर्ष चल रहा है उत्थे इंतजाम किया जाए। डेरे वाले बाबे सब जगह बहुत सेवा करते हैं, धन्यवाद दिए अति आभारी हैं, लेकिन जैसे सुखबीर बादल ने बयान दिया है कि जैसे गुरुद्वारे उसके घर के हैं कि गुरनाम सिंह ने उसको फ़ोन किया फिर उसने लंगर भेजा, मैंने कोई फ़ोन नहीं किया, 100% झूठ। और क्यों बोल रहा है, इसके पीछे की जो उसकी मनसा है वो बदनीयत है। मेरे पास ना तो उसका नंबर है, ना मैंने उसको फ़ोन किया है, ना मेरे को ये पता कि यहाँ पे कौन कौन लंगर रात को लेके आया। मैंने उसको कोई फ़ोन नहीं किया, ना मेरे पास उसका नंबर है। अगर उसके पास है, अगर उसके पास कोई सबूत है तो जनता के सामने पेश करें, और वरना तो वो माफ़ी मांगे। तो वो पैसा है वो गुरु की गोल्ड में जाता है, अतः ये तो लूट के खा गया गुरुद्वारों को, ये कौन है लंगर में हिमायती बन रहे हैं आपको लगता है? ये ड्रम में कर रहे हैं, उसको कहो मेरे साथ बैठ के मैं चैलेंज करता हूँ, डिबेट कर ले, आजे मेरे साथ सामने आ, सवाल मैं करूंगा वो जवाब, वो सवाल करे जवाब मैं दूंगा, फैसला लोग करें। इसलिए क्योंकि मोगा में उनका विरोध हुआ, इसलिए ये इस तरीके की बयानबाजी आपको लगता है? अरे आगे देखो क्या होता है इन राजनीतिक लोगों का। ये जे सरदार सुखबीर सिंह जी बादल नु उन्होंने कहा तो मुकरना नहीं चाहिए, फिर की हो गया, पाप किया उन्होंने? उन्होंने हक है साढ़े उत्ते, श्रोमणी गुरुद्वारा प्रबंधक कमेटी कौम की वह संस्था है जिस संस्था ने मानवता के भले वास्ते भावें स्टेट के किसी पासे भी तूफान आ जाए, हड़ आ जाए, सोका पै जाए, बीमारी फैल जाए, श्रोमणी गुरुद्वारा प्रबंधक कमेटी हर थान पर पहुंची है। जे चडूनी साहब ने फोन कर भी दिता तो उन्होंने डर भी कहता एक गल कह दी कि मैं किया फोन, क्यों डरते ने? देखो मैं पहला कह रहा कि मैं स्वागत करदा कि श्रोमणी कमेटी ने लंगर की सेवा की है, पर तुहानू भी पता कि बादल बीजेपी अलायंस टुटिया करके, इन्हों का गठजोड़ टुटिया करके अज श्रोमणी कमेटी कर रही है, अकाली दल कर रहे हैं। जेकर अज बादल बीजेपी अलायंस होंदा तां किसानां नूं एक पानी का गिलास भी नहीं सी पिआउणा श्रोमणी कमेटी ने ते अकाली दल ने। अज इन्हां दा गठजोड़ टुटा करके जिहड़ी आ कर रहे, पर जो कर रहे असीं शलाघा करदे हां, हर संस्था कर रही है। वड़ा सवाल इस डिबेट के असं यह पुछांगे, करनाल च किसान मोर्चे लई लंगर की सेवा ते सियासी लड़ाई क्यों है? इसे मुद्दे ते बहस होगी, पैनल साडा मौजूद है, उन्होंने तारीफ करवाना, तो उस तो बाद डिबेट शुरू कर दें। जथेदार बलजीत सिंह दादूवाल प्रधान ने हरियाणा सिख गुरुद्वारा प्रबंधक कमेटी के, दादूवाल साहब तुहाडा बहुत स्वागत है। अमरदीप सिंह धारनी श्रोमणी अकाली दल के स्पोक्सपर्सन है, धारनी साहब तुहाडा बहुत स्वागत है। प्रिंस कुल्लर कांग्रेस स्पोक्सपर्सन है, तो ये अमृतसर तो ही साढ़े नाल मौजूद है। प्रिंस कुल्लर साहब तुहाडा बहुत स्वागत है। प्रिंस वड़ैच भारतीय किसान यूनियन चडूनी तुहाडे नुमाइंदे है, प्रिंस वड़ैच तुहाडा बहुत स्वागत है। माफ करना दर्शकों, लंगर ते सानू बहस करनी पै रही है, जिथे माता खीवी का जिक्र होना चाहिए, जिथे गुरु अमरदास जी का जिक्र होना चाहिए, जिथे इस महान परंपरा जिक्र होना चाहिए, उत्थे सानू पॉलिटिक्स का जिक्र करना पै रहा है। धारनी साहब फोन किया सीगा चडूनी साहब ने? देखो गल ये हैगी, अज ये विशा नहीं है कि फोन किया या ना किया। देखो इस गल दे विच दोवां दे विचों एक बंदा झूठा होगा, चाहे सरदार सुखबीर सिंह बादल झूठे हो चाहे चडूनी साहब झूठे हो, मैं इस गल दे उत्ते नहीं जाना चाहुंदा। सवाल ये हैगा
ਕਿ ਅੱਜ ਜਦੋਂ ਇਹ ਕਰਨਾਲ ਦੇ ਵਿੱਚ ਮਸਲਾ ਖੜਾ ਹੋਇਆ ਹੈਗਾ ਉਸ ਜਗ੍ਹਾ ਦੇ ਉੱਤੇ ਜਿਹੜਾ ਲੰਗਰਾਂ ਦਾ ਪ੍ਰਬੰਧ ਕਰਨ ਬਾਰੇ ਦੇਖੋ ਬੀਬੀ ਜਗੀਰ ਕੌਰ ਕਹਿ ਰਹੇ ਹੈਗੇ ਕਿ ਮੈਨੂੰ ਰਾਤ ਦੇ 11 ਵਜੇ ਫੋਨ ਜਿਹੜਾ ਹੈਗਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਆਇਆ ਵੀ ਉੱਤੇ ਫਟਾਫਟ ਲੰਗਰਾਂ ਦਾ ਔਰ ਪਾਣੀ ਦਾ ਪ੍ਰਬੰਧ ਕਰੋ ਔਰ ਉਹਨਾਂ ਦੇ ਉਹਨਾਂ ਨੇ ਬੇਨਤੀ ਕੀਤੀ ਐਸ ਜੀ ਪੀ ਸੀ ਨੂੰ ਔਰ ਐਸ ਜੀ ਪੀ ਸੀ ਨੇ ਆਪਣਾ ਜਿਹੜਾ ਹੈਗਾ ਲੰਗਰ ਪ੍ਰਬੰਧ ਉੱਤੇ ਜਾ ਕੇ ਕੀਤਾ ਔਰ ਦੂਜੀ ਗੱਲ ਮੈਂ ਇਹ ਕਹਿੰਦਾ ਹੈਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਉਹ ਕੱਲੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਉਹ ਨਹੀਂ ਹੈਗੀ ਉਹ ਜਿਹੜੀ ਹੈਗੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੋਕਾਂ ਦੀ ਸਿੱਖਾਂ ਦੀ ਔਰ ਹਰ ਵਰਗ ਦੀ ਜਿਹੜੀ ਹੈਗੀ ਧਾਰਨੀ ਸਾਹਿਬ ਧਾਰਨੀ ਸਾਹਿਬ ਤੁਸੀਂ ਪਾਰਟੀ ਦੇ ਸਪੋਕਸਪਰਸਨ ਹੋ ਮੈਂ ਤੁਹਾਨੂੰ ਬੜਾ ਸਿੱਧਾ ਸਵਾਲ ਕਰ ਰਿਹਾ ਸਰ ਸੁਖਬੀਰ ਸਿੰਘ ਬਾਦਲ ਨੂੰ ਗੁਰਨਾਮ ਸਿੰਘ ਚੜੂਨੀ ਦਾ ਫੋਨ ਆਇਆ ਸੀ ਜਾਂ ਨਹੀਂ ਹਾਂ ਜਾਂ ਨਾ ਚ ਜਵਾਬ ਹੈਗਾ ਜਾਂ ਨਹੀਂ ਹਾਂ ਜਾਂ ਨਾ ਦੇ ਵਿੱਚ ਜਵਾਬ ਇਹ ਹੈਗਾ ਜੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਸਟੇਟਮੈਂਟ ਤੁਹਾਡੇ ਸਾਹਮਣੇ ਤੁਸੀਂ ਚਲਾਈ ਹੈਗੀ ਆ ਉਹਨਾਂ ਨੇ ਜੋ ਕਿਹਾ ਹੈਗਾ ਉਹ ਤੁਸੀਂ ਸੁਣਿਆ ਹੈਗਾ ਉਸ ਤੋਂ ਬਾਅਦ ਚੜੂਨੀ ਸਾਹਿਬ ਨੇ ਜੋ ਕਿਹਾ ਉਹ ਵੀ ਤੁਸੀਂ ਸੁਣਿਆ ਹੈਗਾ ਧਾਰਨੀ ਸਾਹਿਬ ਗੋਲ ਗੋਲ ਨਾ ਘੁੰਮੇ ਸਰ ਧਾਰਨੀ ਸਾਹਿਬ ਗੋਲ ਗੋਲ ਨਾ ਘੁੰਮੇ ਸਰ ਗੁਰਨਾਮ ਇੱਕ ਮਿੰਟ ਸਰ ਸੁਣ ਲਓ ਨਾ ਧਾਰਨੀ ਸਾਹਿਬ ਸੁਣ ਲਓ ਗੁਰਨਾਮ ਸਿੰਘ ਚੜੂਨੀ ਨੇ ਕਿਹਾ ਸੁਖਬੀਰ ਸਿੰਘ ਬਾਦਲ ਝੂਠ ਬੋਲਦੇ ਆ ਹੁਣ ਬੋਲੋ ਧਾਰਨੀ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਕਿ ਮੈਨੂੰ ਚੜੂਨੀ ਸਾਹਿਬ ਦਾ ਫੋਨ ਆਇਆ ਉਸ ਤੋਂ ਬਾਅਦ ਮੈਂ ਬੀਬੀ ਜਗੀਰ ਕੌਰ ਨੂੰ ਫੋਨ ਕੀਤਾ ਮੈਂ ਕੀ ਕਹਿਣਾ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਨੂੰ ਫੋਨ ਆਇਆ ਸੀ ਚਲੋ ਧਾਰਨੀ ਸਾਹਿਬ ਤੁਸੀਂ ਹਜੇ ਵੀ ਸਟੇਟਮੈਂਟ ਨਹੀਂ ਦੇ ਰਹੇ ਆਪਣੇ ਪ੍ਰਧਾਨ ਦੇ ਹੱਕ ਵਿੱਚ ਠੀਕ ਹੈ ਸਰ ਵਾਪਸ ਆ ਜਾਊਗਾ ਪ੍ਰਿੰਸ ਵੜੈਚ ਤੁਸੀਂ ਜਿਵੇਂ ਮੁੱਦਾ ਛੇੜ ਲਿਆ ਫੋਨ ਆਇਆ ਸੀ ਗੱਲ ਖਤਮ ਹੋ ਗਈ ਕਿਉਂ ਤੁਸੀਂ ਇੰਨਾ ਰੌਲਾ ਪਾਲਿਆ ਪ੍ਰਿੰਸ ਵੜੈਚ ਦੇਖੋ ਅਸੀਂ ਕੋਈ ਮੁੱਦਾ ਛੇੜਿਆ ਹੀ ਨਹੀਂ ਇਹ ਤਾਂ ਤੁਹਾਡੇ ਵਰਗੇ ਮੀਡੀਆ ਦੇ ਸਾਥੀ ਜਦੋਂ ਪੁੱਛਦੇ ਨੇ ਕਿ ਸੁਖਬੀਰ ਬਾਦਲ ਦਾ ਇਹ ਬਿਆਨ ਆਇਆ ਸਾਨੂੰ ਤਾਂ ਪਤਾ ਵੀ ਨਹੀਂ ਸੀ ਕਿ ਇਹੋ ਜਿਹੀ ਕੋਈ ਗੱਲ ਹੈ ਜਦੋਂ ਮੀਡੀਆ ਦੇ ਮਾਧਿਅਮ ਤੋਂ ਪ੍ਰਧਾਨ ਜਿਵੇਂ ਪੁੱਛਿਆ ਗਿਆ ਕਿ ਤੁਹਾਨੂੰ ਬਾਦਲ ਸਾਹਿਬ ਦਾ ਕੋਈ ਫੋਨ ਆਇਆ ਉਦੋਂ ਪਤਾ ਲੱਗਿਆ ਉਦੋਂ ਅਸੀਂ ਇਹਦਾ ਖੰਡਨ ਕੀਤਾ ਕਿ ਸਾਨੂੰ ਕੋਈ ਫੋਨ ਨਹੀਂ ਆਇਆ ਕਿਸੇ ਤਰ੍ਹਾਂ ਦੀ ਕੋਈ ਗੱਲ ਸੁਖਬੀਰ ਬਾਦਲ ਨਾਲ ਹੋਈ ਨੀ ਇਹ ਕੋਰਾ ਝੂਠ ਹੈ ਸਾਡੇ ਕੋਲ ਤਾਂ ਨੰਬਰ ਵੀ ਨੀ ਸੁਖਬੀਰ ਬਾਦਲ ਦਾ ਪੂਰੇ ਸੰਗਠਨ ਦੇ ਇੱਕ ਬੰਦੇ ਕੋਲ ਵੀ ਨੀ ਲੇਗਰ ਦੇ ਲੰਗਰ ਦੀ ਜ਼ਰੂਰਤ ਪਏਗੀ ਅਸੀਂ ਸੁਖਬੀਰ ਬਾਦਲ ਨੂੰ ਕਿਉਂ ਫੋਨ ਕਰਾਂਗੇ ਕਿ ਇਹ ਗੁਰਦੁਆਰਿਆਂ ਦੇ ਠੇਕੇਦਾਰ ਨੇ ਗੁਰਦੁਆਰਾ ਸਾਹਿਬ ਦੇ ਉੱਥੇ ਇੰਨੇ ਸੇਵਾਦਾਰ ਨੇ ਇਹ ਕਹਿੰਦੇ 11 ਵਜੇ ਜਗੀਰ ਬੇਬੀ ਜਗੀਰ ਕੌਰ ਨੂੰ ਉਹਨਾਂ ਫੋਨ ਕੀਤਾ ਮੈਂ ਮੌਕੇ ਤੇ ਸੀ ਜਦੋਂ ਅਸੀਂ ਉੱਥੇ ਪਹੁੰਚੇ ਹਾਂ 8 ਵਜੇ ਲੰਗਰ ਲੱਗ ਵੀ ਗਿਆ ਸੀ ਆ ਕੇ ਉੱਥੇ ਨਿਰਮਲ ਕੁਟੀਆ ਤੋਂ ਲੰਗਰ ਆਇਆ ਜਾਂ ਧਰਮਸ਼ਾਲਾ ਤੋਂ ਆਇਆ ਹੋਰ ਜਿੰਨੇ ਨੇੜੇ ਗੁਰਦੁਆਰਾ ਸਾਹਿਬ ਸੀ ਲੰਗਰ ਆ ਗਿਆ 11 ਵਜੇ ਤੱਕ ਦਾ ਮੁੱਦਾ ਹੀ ਨਹੀਂ ਜਿਹੜੀ ਗੱਲ ਤੁਸੀਂ ਕੀਤੀ ਕਿ ਭਾਜਪਾ ਦੇ ਜਿਹੜੇ ਪ੍ਰਵਕਤਾ ਨੇ ਉਹ ਬਾਦਲ ਸਾਹਿਬ ਨਾਲ ਲਈ ਖੜੇ ਉਹਨਾਂ ਦਾ ਜ਼ਮੀਰ ਝੂਠ ਬੋਲਣ ਦੀ ਇਜਾਜ਼ਤ ਨਹੀਂ ਦੇ ਰਿਹਾ ਬਾਦਲ ਸਾਹਿਬ ਕੋਲ ਤਾਂ ਤੁਹਾਨੂੰ ਪਤਾ ਉਹਦੀ ਪਰਸੈਪਸ਼ਨ ਕੀ ਰਹਿੰਦੀ ਆ ਸਮਾਜ ਦੇ ਅੰਦਰ ਕਿ ਉਹ ਸਾਰਾ ਦਿਨ ਬੋਲਦੇ ਹੀ ਝੂਠ ਨੇ ਪਿੰਡ ਚ ਜੇ ਕੋਈ ਗੱਪੀ ਜਾਂ ਕੋਈ ਐਵੇਂ ਦਾ ਬੰਦਾ ਹੋਏ ਤਾਂ ਨਾ ਸੁਖਬੀਰ ਬਾਦਲ ਰੱਖ ਦਿੰਦੇ ਜਾਂ ਜੇ ਟਾਈਮ ਖਲਾ ਦੇ ਨੇ ਠੀਕ ਮੈਂ ਵਾਪਸ ਆ ਜਾਊਂਗਾ ਮੈਂ ਆ ਰਿਹਾ ਮਿਸਟਰ ਧਾਰਨੀ ਆ ਰਿਹਾ ਦਾਦੂਵਾਲ ਸਾਹਿਬ ਤੁਹਾਡਾ ਪ੍ਰਬੰਧ ਆ ਹਰਿਆਣੇ ਦੇ ਵਿੱਚ ਇਹ ਇਸ ਮੁੱਦੇ ਤੇ ਸਿਆਸਤ ਕਿਉਂ ਹੋ ਰਹੀ ਹੈ ਇਹ ਤਾਂ ਪਹਿਲ ਤੁਹਾਡੇ ਲੋਕਾਂ ਨੂੰ ਕਰਨੀ ਚਾਹੀਦੀ ਸੀ ਕਿ ਦਾਦੂਵਾਲ ਸਾਹਿਬ ਲੰਗਰ ਦੀ ਲੋੜ ਹੁੰਦੀ ਆ ਉੱਥੇ ਲੰਗਰ ਲੈ ਕੇ ਜਾਣਾ ਆਪ ਹਮਾਰੇ ਸੰਗਤਾਂ ਦਾ ਜਿਹੜਾ ਹੈਗਾ ਉਹ ਰੁਝਾਨ ਹੈ ਸਾਡੀਆਂ ਸਿੱਖ ਸੰਸਥਾਵਾਂ ਪਹਿਲੇ ਦਿਨ ਤੋਂ ਲੱਗੀਆਂ ਨੇ ਸਾਰੇ ਆਪੋ ਆਪਣਾ ਯੋਗਦਾਨ ਦੇ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੰਗਰ ਦੀ ਸੇਵਾ ਕਰੇ ਸ਼ਲਾਘਾ ਜੋ ਕੰਮ ਆ ਸਾਡੀ ਵੱਡੀ ਸੰਸਥਾ ਵਾ ਪਰ ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ
ਇਹ ਬਹੁਤ ਚਿੰਤਾਜਨਕ ਗੱਲ ਹੈ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਜਾਂ ਤਖਤਾਂ ਦੇ ਜਥੇਦਾਰ ਕੋਈ ਸੇਵਾ ਵਾਸਤੇ ਕਹਿਣ, ਸੁਖਬੀਰ ਸਿੰਘ ਬਾਦਲ ਤੋਂ ਕਹਿ ਰਿਹਾ ਕਿ ਮੈਂ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਫੋਨ ਕੀਤਾ ਜਾਂ ਮੈਂ ਜਨਰਲ ਸੈਕਟਰੀ ਨੂੰ ਕਿਹਾ ਕਿ ਤੁਸੀਂ ਲੰਗਰ, ਇਹਦਾ ਮਤਲਬ ਇੱਕ ਪਾਸੇ ਦਾ ਕਹਿ ਦਿੰਦੇ ਸਾਡਾ ਸ਼੍ਰੋਮਣੀ ਕਮੇਟੀ ਚ ਦਖਲ ਕੋਈ ਨੀ ਹੈ, ਸ਼੍ਰੋਮਣੀ ਕਮੇਟੀ ਆਪੇ ਕੰਮ ਕਰਦੀ ਆ, ਦੂਜੇ ਪਾਸੇ ਜੇ ਕੋਵਿਡ ਕਰੋਨਾ ਦੇ ਵਿੱਚ ਵੀ ਜੇ ਕਿਸੇ ਕੋਈ ਕੋਵਿਡ ਸੈਂਟਰ ਬਣਦੇ ਆ ਤੇ ਉਦਘਾਟਨ ਜਾ ਕੇ ਸੁਖਬੀਰ ਬਾਦਲ ਕਰਦੇ ਆ, ਤੇ ਅੱਜ ਵੀ ਜੇ ਲੰਗਰ ਦੀ ਸੇਵਾ ਵਾ ਸ਼੍ਰੋਮਣੀ ਕਮੇਟੀ ਜੀ ਸੱਦ ਕੇ ਸੇਵਾ ਕਰੇ, ਕਰਨਾ ਫਰਜ਼ ਆ, ਕਰਨੀ ਚਾਹੀਦੀ ਆ, ਪਰ ਸੁਖਬੀਰ ਸਿੰਘ ਬਾਦਲ ਕੌਣ ਹੁੰਦਾ? ਇੱਕ ਗੱਲ ਹੋਰ ਹੈ ਕਿ ਜੇ ਗੁਰਨਾਮ ਸਿੰਘ ਚਡੂਨੀ ਨੇ ਲੰਗਰ ਦੀ ਸੇਵਾ ਲਈ ਕਹਿ ਵੀ ਦਿੱਤਾ ਤਾਂ ਮੈਂ ਕਹਿੰਦਾ ਕੋਈ ਮਾੜੀ ਗੱਲ ਨੀ ਹੈ ਜੇ ਕਿਸੇ ਨੂੰ ਸੰਸਥਾ ਕਹਿ ਦਿੱਤਾ, ਪਰ ਜੇ ਕਿਹਾ ਹੀ ਨਹੀਂ ਹੈ ਤੇ ਬਿਲਕੁਲ ਉਹਦੇ ਬਾਰੇ ਝੂਠ ਕਹਿ ਦੇਣਾ ਕਿ ਮੈਨੂੰ ਫੋਨ ਆਇਆ ਸੀਗਾ, ਇਹ ਤਾਂ ਉਦੋਂ ਵੀ ਵੱਧ ਚਿੰਤਾਜਨਕ ਆ ਵੀ ਇਹ ਤਾਂ ਲੰਗਰ ਤੇ ਰਾਜਨੀਤੀ ਕਰਨ ਵਾਲੀ ਜਿਹੜੀ ਗੱਲ ਆ ਨਾ ਇਹ ਬੜੀ ਚਿੰਤਾਜਨਕ ਆ, ਇਹ ਨਹੀਂ ਹੋਣੀ ਚਾਹੀਦੀ। ਠੀਕ ਹੈ, ਮੈਂ ਥੋੜ੍ਹਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਲੰਗਰ ਤੇ ਰਾਜਨੀਤੀ ਕਿਉਂ ਹੋ ਰਹੀ ਹੈ, ਧਰਮ ਤੇ ਸਿਆਸਤ ਕਿਉਂ ਹੋ ਰਹੀ ਹੈ, ਕੀ ਇਸ ਕਿਸਾਨ ਮੋਰਚੇ ਦੇ ਵਿਚਾਲੇ ਇੱਕ ਵਾਰ ਫਿਰ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ, ਰਾਜਨੀਤੀ ਕੀ ਕਰ ਰਹੀ ਹੈ? ਵਾਪਸ ਆ ਰਿਹਾ ਕਰਨਾਲ 'ਚ ਕਿਸਾਨ ਮੋਰਚੇ ਲਈ ਲੰਗਰ ਦੀ ਸੇਵਾ 'ਤੇ ਸਿਆਸੀ ਲੜਾਈ ਕਿਉਂ ਆ? ਪ੍ਰਿੰਸ ਕੁੱਲਰ, ਕਾਂਗਰਸ ਇਸ ਮੁੱਦੇ 'ਤੇ ਕਿਹੋ ਜਿਹੀ ਸਿਆਸਤ ਕਰਨਾ ਚਾਹੁੰਦੀ ਹੈ ਜਾਂ ਤੁਹਾਨੂੰ ਇਸ ਮੁੱਦੇ 'ਤੇ ਚੁੱਪ ਰਹਿਣਾ ਚਾਹੀਦਾ? ਮੇਰੀ ਤਾਂ ਸਲਾਹ ਹੈ ਤੁਹਾਨੂੰ ਪ੍ਰਿੰਸ ਕੁੱਲਰ ਸਾਹਿਬ। ਨਹੀਂ ਗੱਲ ਇਹ ਆ ਕਿਪੀ ਜੀ, ਅਸੀਂ ਕੋਈ ਕਦੀ ਵੀ ਸਿਆਸਤ ਕਿਸਾਨੀ ਮੁੱਦੇ ਤੇ ਨਹੀਂ ਕੀਤੀ। ਅਸੀਂ ਕਾਂਗਰਸ ਪਾਰਟੀ ਹਮੇਸ਼ਾ ਜੋ ਜਾਇਜ਼ ਗੱਲ ਹੈ ਉਹ ਕਰਦੇ ਹਾਂ ਅਸੀਂ, ਜਿਹੜੀ ਸਹੀ ਆ। ਵੇਖੋ ਗੱਲ ਇਹ ਆ, ਧਾਰਨੀ ਸਾਹਿਬ ਨੂੰ ਅੱਜ ਤੁਸੀਂ ਬੜੇ ਸਪਸ਼ਟ ਤਰੀਕੇ ਨਾਲ ਪੁੱਛਿਆ, ਇਹਨਾਂ ਨੇ ਜਵਾਬ ਨਹੀਂ ਦਿੱਤਾ। ਐਕਚੁਅਲੀ ਧਾਰਨੀ ਸਾਹਿਬ ਵਾਸਤੇ ਵੀ ਔਖਾ ਵਾ, ਵੀ ਸੋਚਦੇ ਆਉਣਗੇ ਕਿ ਪ੍ਰਧਾਨ ਹੋਰੀ ਅੱਗੋਂ ਪਿੱਛੋਂ ਵੀ ਕਈ ਗੱਲਾਂ ਵਾਧੇ ਘਾਟੇ ਚ ਕਿਹਾ ਜਾਂਦੇ ਆ ਤੇ ਹੁਣ ਕੀ ਜਵਾਬ ਦੇਣਾ ਚਲੂਨੀ ਸਾਹਿਬ ਤੇ ਸੁੱਟ ਦੀ ਇਹ ਗੱਲ। ਦੇਖੋ ਏਡੇ ਵੱਡਾ ਕਿਸਾਨ ਲੀਡਰ ਆ, ਇੰਨਾ ਜਦੋਂ ਇਹਨਾਂ ਨੂੰ ਪੁੱਛੋ, ਜਦੋਂ ਇਹ ਹਮਾਇਤ ਕਰਦੇ ਫਿਰਦੇ ਸੀ ਕਾਲੇ ਕਾਨੂੰਨਾਂ ਦੀ, ਉਦੋਂ ਲੰਗਰ ਕਿਤੇ SGPC ਨੇ ਲਾਇਆ ਸੀ? ਇਹਨਾਂ ਦੇ ਕੋਈ ਘਰ ਦੀ SGPC ਹੈ? ਲੋਕਾਂ ਦੇ ਸ਼ਰਧਾ ਵਾ, ਲੋਕਾਂ ਦੇ ਧਾਰਮਿਕ ਸੰਸਥਾਵਾਂ ਚ ਹੋਰ ਸੰਸਥਾਵਾਂ ਨੇ ਅੱਗੇ ਹੋ ਕੇ ਬਾਹਰੋਂ ਲੋਕਾਂ ਨੇ ਆ ਕੇ ਲੰਗਰ ਲਾਏ, ਤੇ ਇੱਕ ਇਹੋ ਜਿਹੀ ਤੁਸ਼ ਰਾਜਨੀਤੀ ਕਰਨਾ ਔਰ ਧਾਰਮਿਕ ਰੰਗਤ ਦੇ ਰਹੇ ਆ ਕੇਪੀ ਜੀ? ਕਿਉਂਕਿ ਇੱਕ ਮੈਂ ਤੁਹਾਨੂੰ ਗੱਲ ਦੱਸਾਂ ਕੇਪੀ ਜੀ, ਮੈਂ ਅੱਗੇ ਵੀ ਤੁਹਾਡੇ ਡਿਬੇਟ 'ਚ ਕਿਹਾ ਕਿ ਅੱਜ ਵੀ ਅਕਾਲੀ ਦਲ ਔਰ BJP ਇਕੱਠੇ ਨੇ, ਇਹਨਾਂ ਦਾ 9 ਮਾਸ ਦਾ ਰਿਸ਼ਤਾ ਅੱਜ ਵੀ ਹੈਗਾ, ਇਹ ਕੋਈ ਨੀ ਟੁੱਟਿਆ। ਇਹ ਦੇਖੋ ਸ਼ੁਰੂ ਤੋਂ ਜਦੋਂ ਦਾ ਅੰਦੋਲਨ ਚੱਲਿਆ ਨਾ, BJP ਔਰ ਇਹਨਾਂ ਦਾ ਕੰਮ ਕੀ ਹੈ, ਇਹ ਡਿਵਾਈਡ, ਡੀਫੇਮ, ਡਿਵਰਟ ਤੇ ਡਿਸਟਰੋਏ ਦੀ ਪਾਲਿਸੀ ਤੇ ਕੰਮ ਕਰ ਰਹੇ ਆ। ਸੋ ਇਹ ਕੁਛ ਨਾ ਕੁਛ ਇਹੋ ਜਿਹਾ ਕਰਦੇ ਆ ਕਿ ਜਿਹਦੇ ਨਾਲ ਕਿਸਾਨੀ ਜਿਹੜਾ ਅੰਦੋਲਨ ਪ੍ਰਿੰਸ ਕੁੱਲਰ ਜਗੀਰ ਕੌਰ ਹੋਰਾਂ ਨੇ ਜਿਹੜਾ ਬਿਆਨ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ, ਉਹ ਕਹਿੰਦੇ ਫਿਰ ਕੀ ਹੋ ਗਿਆ ਜੇ ਫੋਨ ਕਰਤਾ ਤਾਂ? ਪਰ ਇਹ ਇਸ਼ੂ ਕਿਉਂ ਬਣ ਗਿਆ, ਮੇਰਾ ਸਵਾਲ ਤੇ ਹੈ। ਨਹੀਂ ਗੱਲ ਇਹ ਆ, ਦੇਖੋ KP ਜੀ, ਉੱਥੇ ਮੈਂ ਇੱਕ ਚੈਨਲ ਤੇ ਕੱਲ ਇੰਟਰਵਿਊ ਦੇਖ ਰਿਹਾ ਸੀ, ਆਪਣਾ ਸਿਰਸਾ ਜੀ ਸੀਗੇ, ਆਪਣੇ ਦਕੈਤ ਜੀ ਸੀਗੇ, ਉਹਨਾਂ ਨੇ ਕਿਹਾ ਕਿ ਜੀ ਜਦੋਂ ਉੱਥੇ ਸਵਾਲ ਪੁੱਛਿਆ ਗਿਆ ਕਿ ਜੀ ਅਕਾਲੀ ਦਲ ਨੇ ਚਿੱਠੀ ਲਿਖੀ ਆ, ਉਹਨਾਂ ਨੇ ਇਹ ਕਿਹਾ, ਇਸ਼ੂ ਇਸ ਕਰਕੇ ਬਣਦਾ ਕਿ ਉਹਨਾਂ ਕਿਹਾ ਕਿ ਜਿਹੜੇ ਸਾਲ ਜਦੋਂ ਆਰਡੀਨੈਂਸ ਲਾਗੂ ਕੀਤੇ ਉਦੋਂ ਤੇ ਇਹਨਾਂ ਨੂੰ ਕਿਸਾਨਾਂ ਦੀ ਯਾਦ ਨਾ ਆਈ, ਉਦੋਂ ਤੇ ਇਹਨਾਂ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਅੱਜ ਕਦੀਆਂ ਚਿੱਠੀਆਂ ਲਿਖਦੇ ਫਿਰਦੇ ਆ। ਸੋ ਇਹ ਤੇ ਗੱਲ ਇਹ ਆ KP ਜੀ, ਮੈਂ ਤੁਹਾਨੂੰ ਦੱਸਿਆ ਕਿ ਇਹ ਹਰੇਕ ਗੱਲ ਕੋਈ ਇਹੋ ਜਿਹਾ ਮੌਕਾ ਨਹੀਂ ਛੱਡਦੇ, ਇਹ ਇਸ ਡਿਵਰਟ ਕਰਨਾ ਚਾਹੁੰਦੇ ਆ ਅੰਦੋਲਨ ਨੂੰ, ਧਾਰਮਿਕ ਰੰਗਾਂ ਦੇ ਕੇ ਗੜਬੜੀ ਕਰਾਉਣਾ ਚਾਹੁੰਦੇ ਨੇ ਕਿ ਅਸੀਂ ਇਹੋ ਜਿਹੀ ਬਿਆਨਬਾਜ਼ੀ ਕਰੀਏ, ਇਹੋ ਜਿਹਾ ਕੰਮ ਕਰੀਏ ਕਿ ਜਿਹਦੇ ਨਾਲ ਤਣਾਅਪੂਰਨ ਪੈਦਾ ਹੋਵੇ ਹਾਲਾਤ। ਤਾਰਨੀ ਸਾਹਿਬ ਜੇ ਤੁਹਾਡੇ ਤੋਂ ਗਲਤੀ ਨਾਲ ਕਿਹਾ ਗਿਆ ਤੇ ਉਹਨਾਂ ਤੋਂ ਪਿੱਛੇ ਵੀ ਹਟਿਆ ਜਾ ਸਕਦਾ, ਐਡੀ ਕਿਹੜੀ ਗੱਲ ਹੋ ਗਈ? ਕੋਈ ਗੱਲ ਨਹੀਂ, ਫਿਰ ਕੀ ਜੇ ਗਲਤੀ ਨਾਲ ਕਿਹਾ ਗਿਆ, ਆਪਾਂ ਇਸ਼ੂ ਨੂੰ ਹੋਰ ਅਸਟੈਬਲਿਸ਼ ਕਰਦੇ ਹੋਏ ਆਪਾਂ ਹੋਰ ਚਰਚਾ ਕਰ ਲਾਂਗੇ ਕਿਸਾਨਾਂ ਦੀ, ਆਪਾਂ ਇਸ਼ੂ ਛੱਡੀਏ? ਤਾਰਨੀ ਸਾਹਿਬ ਦੇਖੋ, ਆਪਣੇ KP ਜੀ ਤੁਹਾਡੇ ਕਹਿਣ ਤੋਂ ਮੈਂ ਇਹ ਨਹੀਂ ਕਹਿਣਾ ਹੈਗਾ ਕਿ ਸਾਤੋਂ ਗਲਤ ਕਿਹਾ ਗਿਆ ਜਾਂ ਠੀਕ ਕਿਹਾ ਗਿਆ। ਸਾਡੇ ਪ੍ਰਧਾਨ ਕਹਿ ਰਹੇ ਆ, ਮੀਡੀਆ ਦੇ ਵਿੱਚ ਕਹਿ ਰਹੇ ਹੈਗੇ ਆ, ਬਹੁਤ ਆਪਣੇ ਉਹਦੇ ਨਾਲ ਅਖਤਿਆਰਾਤ ਨਾਲ ਕਹਿ ਰਹੇ ਹੈਗੇ ਆ, ਇਹਦਾ ਮਤਲਬ ਹੈਗਾ ਤੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਚਡੂਨੀ ਸਾਹਿਬ ਸੱਚ ਬੋਲ ਰਹੇ ਹੈਗੇ ਆ। ਔਰ ਦੂਜੀ ਗੱਲ ਤੇ ਤੁਸੀਂ ਧਾਰਨੀ ਸਾਹਿਬ ਫਿਰ ਮੈਂ ਤਾਂ ਤੁਹਾਡੇ ਅੱਗੇ ਦੋਨੋਂ ਆਪਸ਼ਨ ਰੱਖੀਆਂ ਸੀ ਨਾ, ਤੁਸੀਂ ਅਸੈਪਟ ਹੀ ਨਹੀਂ ਕਰਦੇ ਪਏ, ਜਾਂ ਤਾਂ ਇੱਕ ਉਹ ਸੁਖਬੀਰ ਸਿੰਘ ਬਾਦਲ ਝੂਠ ਬੋਲਦੇ ਪਏ ਆ ਤੇ ਗੁਰਨਾਮ ਸਿੰਘ ਚੜੂਨੀ ਸੱਚ ਬੋਲਦੇ ਪਏ ਆ, ਜਾਂ ਇੱਕ ਉਹ ਸੁਖਬੀਰ ਸਿੰਘ ਬਾਦਲ ਸੱਚੇ ਆ, ਗੁਰਨਾਮ ਸਿੰਘ ਚੜੂਨੀ ਝੂਠੇ ਆ, ਕੁਛ ਤਾਂ ਬੋਲੋ ਨਾ ਸਰ। ਸਰਦਾਰ ਚੜੂਨੀ ਸੱਚੇ ਆ ਜਾਂ ਕੁਛ? ਸਰਦਾਰ ਸੁਖਬੀਰ ਸਿੰਘ ਬਾਦਲ ਬਿਲਕੁਲ 100% ਸੱਚੇ ਹੈਗੇ ਆ, ਉਹਨਾਂ ਨੇ ਜੋ ਗੱਲ ਕਹੀ ਆ ਬਿਲਕੁਲ ਸਹੀ ਕਹੀ ਹੈਗੀ ਆ। ਔਰ ਇਹ ਚੜੂਨੀ ਸਾਹਿਬ ਦੀ ਕੀ ਮਜਬੂਰੀ ਹੈਗੀ ਆ, ਕਿਉਂ ਉਹ ਇਸ ਗੱਲ ਤੋਂ ਪਿੱਛੇ ਹਟੇ ਹੈਗੇ ਆ? ਦੇਖੋ ਜਿਹੜਾ ਚੜੂਨੀ ਸਾਹਿਬ ਦੇ ਇੱਥੇ ਉਹਨਾਂ ਵੱਲੋਂ ਜਿਹੜੇ ਹੈਗੇ ਆ ਆਏ ਹੈਗੇ ਆ BKU ਚੜੂਨੀ ਦੇ,
ਦੇਖੋ ਉਹਨਾਂ ਨੂੰ ਜਦੋਂ ਅਲਫਾਜ਼ ਯੂਜ਼ ਕਰਦੇ ਹੈਗੇ ਉਹਨਾਂ ਨੂੰ ਬਹੁਤ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ। ਹਾਲੇ ਤਾਂ ਸ਼ੁਰੂਆਤ ਹੈ ਉਹਨਾਂ ਦੀ, ਜਦੋਂ ਉਹ ਇਸ ਤਰ੍ਹਾਂ ਦੀਆਂ ਗੱਲਾਂ ਸਰਦਾਰ ਸੁਖਬੀਰ ਸਿੰਘ ਬਾਰੇ ਬੋਲਦੇ ਹੈਗੇ ਹੈ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਹੈਗਾ। ਬੋਲਣ ਨੂੰ ਜੀਭ ਹਰੇਕ ਬੰਦੇ ਤੇ ਲੱਗੀ ਵੀ ਹੁੰਦੀ ਹੈ। ਦੇਖੋ ਸਾਡੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਚੜੂਨੀ ਸਾਹਿਬ ਆਏ, ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੇ ਮੀਟਿੰਗ ਕੀਤੀ, ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਨੂੰ ਯੂਜ਼ ਕੀਤਾ, ਗੁਰਦੁਆਰਾ ਸਾਹਿਬ ਦਾ ਜਿਹੜਾ ਕਾਨਫਰੰਸ ਹਾਲ ਹੈਗਾ ਉਹਨੂੰ ਯੂਜ਼ ਕੀਤਾ। ਤੇ ਇਹ ਨੀ ਅਸੀਂ ਕਹਿੰਦੇ ਹੈਗੇ ਵੀ ਉਹਨਾਂ ਨੇ ਕਿਉਂ ਕੀਤਾ, ਉਹਨਾਂ ਨੂੰ ਕਰਨਾ ਚਾਹੀਦਾ ਹੈਗਾ। ਉਹ ਵੀ ਸਿੱਖ ਹੈਗੇ ਆ, ਗੁਰਸਿੱਖ ਹੈਗੇ ਆ, ਉਹਨਾਂ ਦੀ ਡਿਊਟੀ ਬਣਦੀ ਹੈਗੀ ਆ। ਰਹਿ ਗਈ ਗੱਲ ਗੁਰਸਿੱਖ ਨੇ, ਉਹ ਸਿੱਖ ਨੇ, ਉਹਨਾਂ ਨੇ ਲੰਗਰ ਹਾਲ ਯੂਜ਼ ਕੀਤਾ, ਉਹਨਾਂ ਨੇ ਕਾਨਫਰੰਸ ਹਾਲ ਯੂਜ਼ ਕੀਤਾ। ਮੈਂ ਤਾਂ ਸਾਰੇ ਕਹਿ ਰਿਹਾ ਸਰਬੱਤ ਦੇ ਭਲੇ ਦੀ ਗੱਲ ਕਿਉਂ ਨੀ ਕਰਦੇ ਤੁਸੀਂ? ਬਿਲਕੁਲ ਕਰਨਾ, ਮੈਂ ਕਰਦਾ ਜੀ। ਉਹਨਾਂ ਨੂੰ ਮੈਂ ਕਹਿੰਦਾ ਉਹਨਾਂ ਦਾ ਹੱਕ ਹੈ, ਉਹ ਜਿਹੜਾ ਹੈਗਾ ਕੋਈ ਵੀ ਇਨਸਾਨ ਜਿਹੜਾ ਹੈਗਾ ਉਹਦਾ ਹੱਕ ਹੈਗਾ। ਉਹ ਸਿੱਧਾ ਫੋਨ ਕਰਕੇ ਵੀ ਮੈਨੇਜਰ ਨੂੰ ਕਿਸੇ ਗੁਰਦੁਆਰਾ ਸਾਹਿਬ ਦੇ ਨੂੰ ਕਹਿ ਸਕਦਾ ਕਿ ਉਰੇ। ਅਦਰਵਾਈਜ਼ ਮੈਂ ਤਾਂ ਇਹਦੋਂ ਵੀ ਅੱਗੇ ਜਾਂਦਾ ਕਿ ਜਦੋਂ ਇਸ ਤਰ੍ਹਾਂ ਦੀ ਉਹ ਗੱਲਬਾਤ ਹੁੰਦੀ ਹੈਗੀ ਆ ਤਾਂ ਆਪਣੇ ਆਪ ਐਸ ਡੀ ਪੀ ਸੀ ਦੇ ਉਸ ਲੋਕਲ ਮੈਨੇਜਰ ਦਾ ਹੱਕ ਬਣਦਾ ਹੈ ਕਿ ਉਹ ਉੱਥੇ ਲੰਗਰ ਦੀ ਸੇਵਾ ਕਰੇ। ਔਰ ਦੂਜੀ ਗੱਲ, ਹੁਣ ਦਾਦੂਵਾਲ ਸਾਹਿਬ ਆਏ ਸੀ, ਦਾਦੂਵਾਲ ਸਾਹਿਬ ਬਹੁਤ ਸਾਰੀਆਂ ਗੱਲਾਂ ਕਰਕੇ ਗਏ ਆ। ਮੈਂ ਦਾਦੂਵਾਲ ਸਾਹਿਬ ਨੂੰ ਪੁੱਛਦਾ ਕਿ ਦਾਦੂਵਾਲ ਸਾਹਿਬ ਤੁਸੀਂ ਵਿਚੋਲੇ ਆਪੇ ਬਣੇ ਫਿਰਦੇ ਸੀ ਜਾਂ ਤੁਹਾਨੂੰ ਕਿਸੇ ਨੇ ਕਿਹਾ ਸੀ? ਉਦੋਂ ਸਰਦਾਰ ਕੇ ਪੀ ਸਿੰਘ ਜੀ ਨੇ ਵੀ ਕੋਈ ਉਹਦੇ ਤੇ ਡਿਬੇਟ ਨੀ ਸੀ ਕਰੀ, ਜਦੋਂ ਬੀਜੇਪੀ ਦੇ ਲੀਡਰਾਂ ਨੂੰ ਮਿਲਦੇ ਫਿਰਦੇ ਸੀ ਉਦੋਂ ਲੋਕ ਕੁਐਸਚਨ ਉਠਾਉਂਦੇ ਸੀ, ਮੈਂ ਉਸ ਤੇ ਡਿਬੇਟ ਨੀ ਕੀਤੀ। ਕੀ ਤੁਸੀਂ ਇਹ ਵੀ ਠੀਕ ਕਹਿ ਰਹੇ ਹੋ ਕਿ ਦਾਦੂਵਾਲ ਸਾਹਿਬ ਆਪ ਵਿਚੋਲੇ ਬੰਦੇ ਫਿਰਦੇ ਸੀਗੇ? ਇਹਦਾ ਜਵਾਬ ਦਾਦੂਵਾਲ ਸਾਹਿਬ ਹੀ ਦੇਣਗੇ। ਮੈਂ ਸਵਾਲ ਜ਼ਰੂਰ ਕਰੂੰਗਾ ਧਾਨੀ ਸਾਹਿਬ, ਸਵਾਲਾਂ ਤੋਂ ਮੈਂ ਨਹੀਂ ਭੱਜਦਾ, ਤੁਸੀਂ ਨਾ ਭੱਜਿਆ ਕਰੋ। ਪ੍ਰਿੰਸ ਵੜੈਚ, ਤੁਸੀਂ ਕੀ ਕਹਿਣਾ ਚਾਹ ਰਹੇ ਸੀ, ਬੋਲੋ। ਦੇਖੋ ਜਿਹੜੇ ਆ ਪ੍ਰਵਕਤਾ ਸ਼੍ਰੋਮਣੀ ਅਕਾਲੀ ਦਲ ਦੇ ਗੱਲ ਕਰ ਰਹੇ ਨੇ, ਕਿਵੇਂ ਮਹਿਸੂਸ ਹੋ ਰਿਹਾ ਕਿ ਠੇਕੇਦਾਰ ਬਣ ਕੇ ਗੱਲ ਕਰ ਰਹੇ ਨੇ ਗੁਰੂ ਘਰਾਂ ਦੇ ਕਿ ਫਤਿਹਗੜ੍ਹ ਸਾਹਿਬ ਚੜੂਨੀ ਸਾਹਿਬ ਆਏ, ਉਹਨਾਂ ਲੰਗਰ ਹਾਲ ਯੂਜ਼ ਕੀਤਾ, ਕਾਨਫਰੰਸ ਹਾਲ ਯੂਜ਼ ਕੀਤਾ, ਅਸੀਂ ਰੌਲਾ ਨਹੀਂ ਪਾਇਆ, ਅਸੀਂ ਸਵਾਲ ਸੁਣਨ ਦਾ ਮਾਦਾ ਰੱਖੋ ਤਾਰਨੀ ਸਾਹਿਬ, ਤਾਰਨੀ ਸਾਹਿਬ ਆਪਾਂ ਸਰ ਤਾਰਨੀ ਸਾਹਿਬ ਪਲੀਜ਼ ਸਰ ਤਾਰਨੀ ਸਾਹਿਬ ਮੈਂ ਤੁਹਾਨੂੰ ਸਵਾਲ ਕਰ ਰਿਹਾ, ਗੁਰਨਾਮ ਸਿੰਘ ਚੜੂਨੀ ਕਹਿ ਰਹੇ ਆ ਕਿ ਸੁਖਬੀਰ ਸਿੰਘ ਬਾਦਲ ਝੂਠ ਬੋਲਦੇ ਪਏ ਆ, ਤੁਸੀਂ ਕਿਉਂ ਨੀ ਕਹਿੰਦੇ ਵੀ ਗੁਰਨਾਮ ਸਿੰਘ ਚੜੂਨੀ ਝੂਠ ਬੋਲਦੇ ਪਏ? ਫਿਰ ਮੈਂ ਕਿਉਂ ਕਹਾਂ ਕਿਸੇ ਨੂੰ ਝੂਠ ਬੋਲ? ਚਲੋ ਠੀਕ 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 ਚਲੋ, ਮੈਂ ਕੋਈ ਇਹਨਾਂ ਵਰਗਾ ਨਹੀਂ ਹੈਗਾ, ਮੈਂ ਕਿਸੇ ਨੂੰ ਬੱਪੀ ਨਹੀਂ ਦੱਸਦਾ ਹੈਗਾ। ਠੀਕ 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 ਔਰ ਇਹ ਅੱਜ ਆਏ ਆ ਪਹਿਲੀ ਵਾਰ, ਚਲੋ ਠੀਕ ਉਦੋਂ ਤੁਹਾਡੀ ਤੁਸੀਂ ਤਾਰਨੀ ਸਾਹਿਬ ਤਾਰਨੀ ਸਾਹਿਬ ਤਾਰਨੀ ਸਾਹਿਬ ਕਿਰਪਾ ਕਰਕੇ ਅੱਜ ਤੁਸੀਂ ਮੈਨੂੰ ਨਾ ਸਿਖਾਓ ਸਰ ਡਿਬੇਟ ਕਿਵੇਂ ਕਰਨੀ ਹੈ ਸਰ। ਦਾਦੂਵਾਲ ਸਾਹਿਬ ਸ਼੍ਰੋਮਣੀ ਅਕਾਲੀ ਦਲ ਨੇ ਤੁਹਾਡੇ ਤੇ ਸਵਾਲ ਚੁੱਕਿਆ ਸਿੱਧਾ ਕਿ ਤੁਸੀਂ ਵਿਚੋਲੇ ਬਣੇ ਫਿਰਦੇ ਸੀ, ਆਪ ਮਾਰੇ ਕਿ ਮੈਂ ਸਮਝੌਤਾ ਕਰਾਉਣਾ ਕਿਸਾਨਾਂ ਦਾ, ਕਿਉਂ? ਦੇਖੋ ਕੇ ਪੀ ਸਿੰਘ ਜੀ, ਪਹਿਲੀ ਗੱਲ ਹੈ ਜਦੋਂ 22 ਜਨਵਰੀ ਤੋਂ ਹੁਣ ਤੱਕ ਕਿਸਾਨਾਂ ਤੇ ਕੇਂਦਰ ਦੀ ਗੱਲਬਾਤ ਨਹੀਂ ਚੱਲੀ, ਅਸੀਂ ਉਸ ਗੱਲਬਾਤ ਨੂੰ ਚਲਾਉਣ ਵਾਸਤੇ ਜਿਹੜੀ ਹਰਿਆਣਾ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਸ ਨੂੰ ਕਿਸਾਨ ਆਗੂ ਜਿਹੜੇ ਸਾਡੀ ਹਰਿਆਣਾ ਕਮੇਟੀ ਦੇ ਜਨਰਲ ਸੈਕਟਰੀ ਨੇ, ਉਹ ਪੂਰੇ ਹਰਿਆਣਾ ਸਟੇਟ ਦੇ ਪ੍ਰੈਜੀਡੈਂਟ ਨੇ ਰਾਸ਼ਟਰੀ ਕਿਸਾਨ ਸੰਗਠਨ ਦੇ,
ਔਰ ਦੋ ਹੋਰ ਆਗੂ ਨੇ ਜਿਹੜੇ ਸਾਡੇ ਹਰਿਆਣਾ ਕਮੇਟੀ ਦੇ ਅਹੁਦੇਦਾਰ ਉਹਨਾਂ ਨੇ ਕਿਹਾ ਸੀ ਕਿ ਆਪਾਂ ਯਤਨ ਕਰੀਏ ਵੀ ਸਟੇਟ ਦੇ ਮੁੱਖ ਮੰਤਰੀ ਨੂੰ ਕਹਿ ਕੇ ਇਹਨਾਂ ਦੀ ਗੱਲਬਾਤ ਸ਼ੁਰੂ ਕਰਾਉਣ ਵਾਸਤੇ ਯਤਨਸ਼ੀਲ ਹੋਈਏ ਤਾਂ ਅਸੀਂ ਯਤਨ ਕੀ ਬੋਲੋ ਦਦਵਾਲ ਸਾਹਿਬ ਬੋਲੋ ਆਵਾਜ਼ ਆ ਰਹੀ ਮੇਰੀ ਦਦਵਾਲ ਸਾਹਿਬ ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਇਹ ਸਵਾਲ ਬੜਾ ਮਹੱਤਵਪੂਰਨ ਹੈਗਾ ਪਰ ਸਵਾਲ ਇਹ ਬੜਾ ਮਹੱਤਵਪੂਰਨ ਹੈਗਾ ਕਿ ਲੰਗਰ ਲਈ ਵਿਚੋਲਗੀ ਦੀ ਲੋੜ ਕਿਉਂ ਪੈ ਰਹੀ ਹੈ ਕਿਉਂ ਫੋਨ ਕਾਲ ਕਰਨ ਦੀ ਲੋੜ ਪੈ ਰਹੀ ਹੈ ਜਾਂ ਫੋਨ ਕਾਲ ਦੇ ਮੁੱਦੇ 'ਤੇ ਇਹ ਸਭ ਕੁਝ ਇਸ ਤਰੀਕੇ ਨੂੰ ਕਿਸਾਨ ਮੋਰਚੇ ਨੂੰ ਕਿਸੇ ਲੀਹ ਤੋਲਣ ਦੀ ਕੋਸ਼ਿਸ਼ ਤਾਂ ਨਹੀਂ ਹੈਗੀ ਵਾਪਸ ਆ ਰਿਹਾ ਕਰਨਾਲ 'ਚ ਕਿਸਾਨ ਮੋਰਚੇ ਲਈ ਲੰਗਰ ਦੀ ਸੇਵਾ 'ਤੇ ਸਿਆਸੀ ਲੜਾਈ ਕਿਉਂ ਆ ਪ੍ਰਿੰਸ ਕੋਲਰ ਸਾਹਿਬ ਮੈਂ ਇੱਕ ਮਿੰਟ ਆ ਰਿਹਾ ਤੁਹਾਡੇ ਕੋਲ ਧਾਰਨੀ ਸਾਹਿਬ ਕਿਰਪਾ ਕਰਕੇ ਸਰ ਤੁਸੀਂ ਮੈਨੂੰ ਇਹ ਦੱਸ ਸਕਦੇ ਹੋ ਸਰ ਇਸ ਮੁੱਦੇ 'ਤੇ ਡਿਬੇਟ ਨਹੀਂ ਹੋਣੀ ਚਾਹੀਦੀ ਸੀ ਜੇ ਤੁਸੀਂ ਸਰ ਕਹੋਗੇ ਇਸ ਮੁੱਦੇ 'ਤੇ ਡਿਬੇਟ ਨਹੀਂ ਹੋਣੀ ਚਾਹੀਦੀ ਸੀ ਸਰ ਮੈਂ ਮਾਫ਼ੀ ਮੰਗ ਲੂੰਗਾ ਧਾਰਨੀ ਸਾਹਿਬ ਮੈਂ ਮਾਫ਼ੀ ਮੰਗ ਸਕਦਾ ਸਰ ਮੈਂ ਸਿੱਖਿਆ ਹੋਇਆ ਮਾਫ਼ੀ ਮੰਗਣਾ ਮੈਂ ਬਿਲਕੁਲ 100% ਇਸ ਗੱਲ ਤੇ ਕਹਿਣਾ ਕਿ ਇਹ ਬਿਲਕੁਲ ਕੋਈ ਐਸਾ ਮੁੱਦਾ ਨਹੀਂ ਸੀ ਜਿਸ ਮੁੱਦੇ ਨੂੰ ਮਾਰਿਆ ਜਾ ਰਿਹਾ ਹੈਗਾ ਚਲੋ ਠੀਕ ਠੀਕ ਧਾਰਨੀ ਸਾਹਿਬ ਇੱਕ ਮਿੰਟ ਜੀ ਇੱਕ ਮਿੰਟ ਬੋਲੋ ਬੋਲੋ ਮੈਂ ਇਹ ਸਮਝਦਾ ਹੈਗਾ ਕਿ ਲੰਗਰ ਦੀ ਸੇਵਾ ਲਈ ਜਿਹੜੇ ਉੱਥੇ ਜਿਹੜੇ ਹੈਗੇ ਕਾਰਿਆਕਰਤਾ ਹੈਗੇ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ ਔਰ ਪਬਲਿਕ ਦਾ ਹੱਕ ਬਣਦਾ ਹੈਗਾ ਧਾਰਨੀ ਸਾਹਿਬ ਤੁਸੀਂ ਬਿਲਕੁਲ ਠੀਕ ਫਰਮਾਇਆ ਸਰ ਇਸ ਨੂੰ ਇਸ਼ੂ ਨਹੀਂ ਬਣਾਉਣਾ ਚਾਹੀਦਾ ਸੀਗਾ ਸਰ ਪ੍ਰਧਾਨ ਸਾਹਿਬ ਗਏ ਤਾਂ ਕਿਤੇ ਹੋਰ ਕੰਮ ਸੀਗੇ ਉਸ ਗੱਲ ਦਾ ਜਵਾਬ ਨਾ ਦੇ ਕੇ ਪ੍ਰਧਾਨ ਸਾਹਿਬ ਇਹ ਕਹਿੰਦੇ ਆ ਕਿ ਚੜੂਨੀ ਸਾਹਿਬ ਦਾ ਮੈਨੂੰ ਫੋਨ ਆਇਆ ਸੀਗਾ ਮੁੱਦਾ ਤੁਸੀਂ ਭਾਰਿਆ ਕਿ ਸਰ ਅਸੀਂ ਭਾਰ ਰਹੇ ਹਾਂ ਧਾਰਨੀ ਸਾਹਿਬ ਤੁਸੀਂ ਫਿਰ ਲੈਕਚਰ ਨੂੰ ਜਿਹੜਾ ਉਹਨਾਂ ਦਾ ਬਿਆਨ ਹੈਗਾ ਉਹਨੂੰ ਅੱਗੋਂ ਵੀ ਚਲਾ ਦਿਓ ਤੇ ਪਿੱਛੋਂ ਵੀ ਚਲਾ ਦਿਓ ਲੱਗ ਜੂਗਾ ਪਤਾ ਵੀ ਉਸ ਬਿਆਨ ਦੇ ਵਿੱਚ ਅਸਲ ਗੱਲ ਕੀ ਸੀ ਤੇ ਕੀ ਗੱਲ ਸੀ ਸਰ ਧਾਰਨੀ ਸਾਹਿਬ ਤੁਸੀਂ ਦੱਸ ਦਿਓ ਨਾ ਬੋਲੋ ਨਾ ਧਾਰਨੀ ਸਾਹਿਬ ਬੋਲੋ ਸਰ ਧਾਰਨੀ ਸਾਹਿਬ ਕੀ ਬਿਆਨ ਸੀ ਬੋਲੋ ਨਹੀਂ ਚਲਾ ਤੁਸੀਂ ਰਹੇ ਤੁਸੀਂ ਸਰ ਅਸੀਂ ਚਲਾ ਰਹੇ ਹਾਂ ਨਾ ਅਸੀਂ ਤਾਂ ਬਿਆਨ ਚਲਾਇਆ ਸਰ ਉਹਨਾਂ ਦਾ ਨਹੀਂ ਤੁਸੀਂ ਮੈਨੂੰ ਦੱਸ ਦਿਓ ਵੀ ਇਹ ਐਡਾ ਕੀ ਮੁੱਦਾ ਸੀ ਇਹ ਚਲੋ ਮੰਨ ਲਓ ਮੈਂ ਕਹਿੰਦਾ ਚੜੂਨੀ ਸਾਹਿਬ ਨੇ ਫੋਨ ਵੀ ਕਰਤਾ ਤਾਂ ਇਹਦੇ ਵਿੱਚ ਕਿਹੜੀ ਐਡੀ ਬੁਰੀ ਗੱਲ ਹੋਊਗੀ ਇਹ ਆਪਣੇ ਧਾਰਨੀ ਸਾਹਿਬ ਅੱਜ ਬੀਬੀ ਜਗੀਰ ਕੌਰ ਜੀ ਨੇ ਨਾਲ ਇਹ ਵੀ ਕਿਹਾ ਕਿ ਆਹ ਮੇਰੇ ਕੋਲ ਟਵੀਟ ਪਏ ਹੈਗੇ ਆ ਜਿਹੜੇ ਫਲਾਣੇ ਫਲਾਣੇ ਕਿਸਾਨ ਨੇਤਾਵਾਂ ਦੇ ਆਉਂਦੇ ਰਹੇ ਹੈਗੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਫੋਨ ਕਿਉਂ ਕਰਨਾ ਪਿਆ ਸਰ ਸਵਾਲ ਤਾਂ ਇਹ ਹੈ ਉਹ ਐਸ ਜੀ ਪੀ ਸੀ ਨੂੰ ਕਹਿਣ ਸਰ ਐਚ ਐਸ ਜੀ ਪੀ ਸੀ ਨੂੰ ਕਹਿਣ ਡੀ ਐਸ ਸੀ ਐਮ ਸੀ ਨੂੰ ਕਹਿਣ ਜਿਹਨੂੰ ਮਰਜ਼ੀ ਕਹਿਣ ਸਰ ਸਵਾਲ ਤਾਂ ਇਹ ਹੈ ਉਹ ਇਸ ਤਰੀਕੇ ਨਾਲ ਤੁਸੀਂ ਸਿਆਸਤ ਨੂੰ ਪ੍ਰਮੋਟ ਕਰਦੇ ਪਏ ਇਸ ਕਰਕੇ ਸਵਾਲ ਉੱਠਿਆ ਧਾਰਨੀ ਸਾਹਿਬ ਗੱਲ ਸਮਝਿਆ ਕਰੋ ਧਾਰਨੀ ਸਾਹਿਬ ਦੇਖੋ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਹੈ ਉਹਦਾ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਇਹਦੇ ਚ ਕੋਈ ਡਿਫਰੈਂਸ ਔਰ ਡਿਸਟੈਂਸ ਨਹੀਂ ਹੈਗਾ ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਸੇ ਪ੍ਰਬੰਧ ਦਾ ਜਿਹੜਾ ਹੈਗਾ ਪ੍ਰਧਾਨ ਹੈਗੇ ਆ ਚਲੋ ਠੀਕ ਹੈ ਧਾਰਨੀ ਸਾਹਿਬ ਠੀਕ ਹੈ ਸਰ ਸਰ ਦੋਹਰੇ ਸੰਵਿਧਾਨ ਦਾ ਮਾਮਲਾ ਵੀ ਉੱਠਦਾ ਪਿਆ ਇਸ ਦੇ ਨਾਲ ਮੈਂ ਵਾਪਸ ਆਊਂਗਾ ਦਦਵਾਲ ਸਾਹਿਬ ਤੁਹਾਡੇ ਤੋਂ ਸਵਾਲ ਮੈਂ ਕਰ ਰਿਹਾ ਸੀਗਾ ਕਿ ਤੁਸੀਂ ਆਪ ਮੁਹਾਰੇ ਕਿਉਂ ਅੱਗੇ ਲੱਗ ਗਏ ਦਦਵਾਲ ਸਾਹਿਬ ਅਸਲ ਤਾਂ ਕਹਾਣੀ ਹੈ ਕਿਉਂਕਿ ਸਾਹਿਬ ਕਿ ਆਪ ਮੁਹਾਰੇ ਕੋਈ ਐਸੀ ਗੱਲ ਨਹੀਂ ਨਾ ਹੀ ਦਦਵਾਲ ਨੇ ਕਿਹਾ ਹੈ ਕਿ ਮੈਂ ਵਿਚੋਲਾ ਬਣਨਾ ਅਸੀਂ ਯਤਨ ਕੀਤਾ ਸੀਗਾ ਕਿ ਕੇਂਦਰ ਤੇ ਕਿਸਾਨ ਬੈਠ ਕੇ ਗੱਲਬਾਤ ਕਰਨ ਉਹਨਾਂ ਨੂੰ ਨੇੜੇ ਲਾਉਣ ਵਾਸਤੇ ਅਸੀਂ ਮੁੱਖ ਮੰਤਰੀ ਹਰਿਆਣਾ ਨੂੰ ਵਿਚੋਲਾ ਬਣਨ ਵਾਸਤੇ ਕਿਹਾ ਸੀਗਾ ਤੇ ਉਹਨਾਂ ਨੂੰ ਜਿਹੜੀ ਗੱਲਬਾਤ ਅਸੀਂ ਲਿਖਤੀ ਤੌਰ ਤੇ ਪ੍ਰਸਤਾਵ ਉਹਨਾਂ ਕੋਲੇ ਰੱਖਿਆ ਤੇ ਲਿਖਤੀ ਸੰਯੁਕਤ ਮੋਰਚੇ ਅੱਗੇ ਰੱਖਿਆ ਪਰ ਉਹ ਦੋਨੇ ਧਿਰਾਂ ਅਨਕੰਡੀਸ਼ਨਲ ਗੱਲਬਾਤ ਤੇ ਆਉਣ ਲਈ ਤਿਆਰ ਨਹੀਂ ਸੀ ਅਸੀਂ ਸਾਇਲੈਂਟ ਹੋ ਗਏ ਅਸੀਂ ਕਿਹਾ ਸੀ ਅਨਕੰਡੀਸ਼ਨਲ ਜਿਹੜਾ ਹੈ ਬਿਨਾਂ ਸ਼ਰਤ ਇੱਕ ਮੰਚ ਤੇ ਬੈਠੋ ਤੇ ਗੱਲਬਾਤ ਸ਼ੁਰੂ ਕਰੋ 11 ਗੇੜ ਦੀ ਗੱਲ ਅੱਗੇ ਹੋ ਗਈ ਆ 11 ਫਿਰ ਹੋ ਜੂ ਕੋਈ ਗੱਲ ਨਹੀਂ ਪਰ ਇਸ ਮਸਲੇ ਦਾ ਹੱਲ ਹੋਣਾ ਚਾਹੀਦਾ ਦਦਵਾਲ ਸਾਹਿਬ ਤੁਹਾਨੂੰ ਭਰੋਸਾ ਸਰ ਮੁੱਖ ਮੰਤਰੀ ਮਨੋਲਾ ਖੱਟਰ ਤੇ ਕਿ ਉਹ ਵਿਚੋਲਗੀ ਕਰਨਗੇ ਜਾਂ ਗੱਲਬਾਤ ਕਰਨਗੇ ਅੱਗੇ ਦੇਖੋ ਸਾਨੂੰ ਜਿਹੜਾ ਸੀ ਉਸ ਸਮੇਂ ਅੱਜ ਹਾਲਾਤ ਹੋਰ ਨੇ ਉਸ ਸਮੇਂ ਹਾਲਾਤ ਹੋਰ ਸੀਗੇ ਉਸ ਵੇਲੇ ਸਾਨੂੰ ਜਿਹੜਾ ਸਾਡੇ ਕਿਸਾਨ ਆਗੂਆਂ ਨੇ ਜਿਹੜੇ ਸਾਡੇ ਹਰਿਆਣਾ ਕਮੇਟੀ 'ਚ ਵੀ ਆ ਤੇ ਲੋਕਾਂ ਨੇ ਕਿਹਾ ਸੀ ਤੇ ਅਸੀਂ ਪ੍ਰਸਤਾਵ ਤਾਂ ਮੁੱਖ ਮੰਤਰੀ ਅੱਗੇ ਰੱਖਿਆ ਸੀ ਆਪਣੇ ਸਟੇਟ ਦੇ ਮੁੱਖ ਮੰਤਰੀ ਅੱਗੇ ਪ੍ਰਸਤਾਵ ਰੱਖਣਾ ਕੋਈ ਮਾੜੀ ਗੱਲ ਨਹੀਂ ਹੈ ਅਸੀਂ ਉਹਨਾਂ ਨੂੰ ਕਿਹਾ ਕਿ ਕੇਂਦਰ ਤੇ ਕਿਸਾਨਾਂ ਨੂੰ ਇੱਕ ਮੰਚ ਤੇ ਬਿਠਾਓ ਕੋਈ ਵੀ ਸੁਹਿਰਦ ਬੰਦਾ ਜਦੋਂ ਅਸੀਂ 80-80, 90-90 ਸਾਲ ਦੇ ਬਜ਼ੁਰਗ ਬੇਬੇ ਬਾਪੂ ਬਾਰਡਰਾਂ ਤੇ ਬੈਠੇ ਦੇਖਦੇ ਆ ਦਿੱਲੀ ਤੇ 300 ਤੋਂ ਵੱਧ ਜਿਹੜੇ ਨੇ ਚੜ੍ਹਾਈ ਕਰ ਗਏ ਨੇ ਸ਼ਹਾਦਤਾਂ ਹੋ ਗਈਆਂ ਕਿਸਾਨਾਂ ਦੀਆਂ
ਜਦੋਂ ਅਸੀਂ ਉਹਨਾਂ ਹਾਲਾਤਾਂ ਵੱਲ ਦੇਖਦੇ ਹਾਂ ਤੇ ਸਾਡਾ ਆਪਣਾ ਫਰਜ਼ ਵੀ ਬਣਦਾ ਕਿ ਅਸੀਂ ਇਸ ਗੱਲ ਨੂੰ ਨੇੜੇ ਲਾਉਣ ਲਈ ਯਤਨਸ਼ੀਲ ਹੋਈਏ ਤਾਂ ਅਸੀਂ ਆਪਣਾ ਫਰਜ਼ ਜਿਹੜਾ ਸੀ ਉਹ ਨਿਭਾਇਆ ਸੀ ਕਿ ਅਨਕੰਡੀਸ਼ਨਲ ਪਰ ਦੋਨੇ ਧਿਰਾਂ ਦੇ ਵਿੱਚ ਇਹ ਗੱਲ ਜਿਹੜੀ ਅਨਕੰਡੀਸ਼ਨਲ ਕਿਸਾਨ ਕਹਿੰਦੇ ਆ ਕਿ ਪਹਿਲਾਂ ਰੱਦ ਕਰ ਦਿਓ ਫਿਰ ਮੇਜ਼ ਤੇ ਬੈਠਾਂਗੇ, ਕੇਂਦਰ ਕਹਿੰਦਾ ਰੱਦ ਨਹੀਂ ਹੋਣਗੇ ਸੋਧਾ ਹੋ ਸਕਦੀਆਂ ਫਿਰ ਮੰਚ ਤੇ ਬੈਠੋ, ਪਰ ਅਸੀਂ ਆਪਣਾ ਫਰਜ਼ ਨਿਭਾਉਣ ਲਈ ਕੋਈ ਕੱਲ ਨੂੰ ਇਹ ਨਾ ਕਹੇ ਕਿ ਕਿਸੇ ਨੇ ਦੋਨਾਂ ਧਿਰਾਂ ਨੂੰ ਨੇੜੇ ਲਾਉਣ ਦਾ ਯਤਨ ਨਹੀਂ ਕੀਤਾ, ਇੱਕ ਮੰਚ ਤੇ ਬਿਠਾਉਣ ਦਾ ਯਤਨ ਨਹੀਂ ਕੀਤਾ। ਹਰਿਆਣਾ ਤੇ ਜਿਹੜੀ ਕਮੇਟੀ ਆ ਇੱਕ ਸਟੇਟ ਬਾਡੀ ਆ ਉਹਦਾ ਆਪਣਾ ਫਰਜ਼ ਸੀ, ਉਹਨੂੰ ਕਿਸਾਨ ਆਗੂਆਂ ਨੇ ਕਿਹਾ ਜਿਹੜੇ ਸਾਡੇ ਹਰਿਆਣਾ ਕਮੇਟੀ ਚ ਨੇ, ਔਰ ਉਹਦਾ ਸਵਾਗਤ ਵੀ ਕੀਤਾ। ਜੋਗਿੰਦਰ ਸਿੰਘ ਅਗਰਾਹਾਂ ਦਾ ਬਿਆਨ ਤੁਸੀਂ ਪੜ੍ਹੋ, ਰਕੇਸ਼ ਟਕੈਤ ਦਾ ਬਿਆਨ ਪੜ੍ਹੋ ਤੁਸੀਂ, ਠੀਕ ਆ ਕੋਈ ਇਹ ਕਿਸਾਨ ਆਪਸ ਦੇ ਵਿੱਚ ਆਗੂ ਵੀ ਇੱਕ ਮਤ ਨਹੀਂ ਹੋਏ, ਕੁਝ ਆਗੂਆਂ ਨੇ ਵਿਰੋਧ ਦੀਆਂ ਗੱਲਾਂ ਵੀ ਕੀਤੀਆਂ ਕਿ ਦਾਦੂਵਾਲ ਸਾਹਿਬ ਨੂੰ ਨਹੀਂ ਕਰਨਾ ਚਾਹੀਦਾ ਸੀ, ਪਰ ਕਈਆਂ ਨੇ ਸਵਾਗਤ ਵੀ ਕੀਤਾ। ਸਾਡੇ ਕੋਲ ਉਹ ਬਿਆਨ ਬਕਾਇਦਾ ਪਏ ਆ, ਜਥੇਦਾਰ ਆਪਣਾ ਜਿਹੜਾ ਜੋਗਿੰਦਰ ਸਿੰਘ ਅਗਰਾਹਾਂ ਨੇ ਇੱਕ ਵੱਡੀ ਧਿਰ ਹੈ ਕਿਸਾਨ ਸੰਯੁਕਤ ਮੋਰਚੇ ਦੇ ਅੰਦਰ, ਉਹਨਾਂ ਨੇ ਸਵਾਗਤ ਕੀਤਾ ਸੀ ਇਸ ਗੱਲ ਦਾ। ਅਕਾਲੀ ਦਲ ਨੂੰ ਤਾਂ ਜਵਾਬ ਇਹ ਦੇਣਾ ਚਾਹੀਦਾ ਕਿ ਸੁਖਬੀਰ ਸਿੰਘ ਬਾਦਲ ਆਪਣੇ ਆਰਬਿਟ ਰਿਜੋਰਟਾਂ ਚੋਂ ਜਾਂ ਸੁਖ ਵਿਲਾਸ ਚੋਂ ਜਾਂ ਆਪਣੀ ਜਿਹੜੀ ਜਾਇਦਾਦ ਚੋਂ ਕੋਈ ਚਾਰ ਦਿਨ ਲੰਗਰ ਲਾ ਦੇਵੇ, ਕੋਈ ਮਾੜੀ ਗੱਲ ਨਹੀਂ ਆ। ਦੁਨੀਆਂ ਦਾ ਅਮੀਰ ਸਿੱਖ ਹੈ ਸੁਖਬੀਰ ਸਿੰਘ ਬਾਦਲ, ਉਹ ਸ਼੍ਰੋਮਣੀ ਕਮੇਟੀ ਨੂੰ ਕੋ ਕਹਿ ਰਿਹਾ? ਸ਼੍ਰੋਮਣੀ ਕਮੇਟੀ ਨੂੰ ਤਾਂ ਆਪਣੇ ਆਪ ਪ੍ਰਬੰਧ ਕਰਨੇ ਚਾਹੀਦੇ। ਠੀਕ ਹੈ, ਦਦੋਲ ਸਾਹਿਬ ਵਾਪਸ ਆ ਰਹੇ ਹਨ, ਦਦੋਲ ਸਾਹਿਬ ਵਾਪਸ ਆ ਰਹੇ ਹਨ, ਵਾਪਸ ਆ ਰਹੇ ਹਨ। ਧਾਨੀ ਸਾਹਿਬ ਤੁਹਾਨੂੰ ਜਵਾਬ ਮਿਲ ਗਿਆ ਸਰ ਤੁਹਾਡੇ ਸਵਾਲ ਦਾ? ਹੁਣ ਤੁਸੀਂ ਵਾਰ ਵਾਰ ਕਹਿੰਦੇ ਸੀਗੇ ਕੇਪੀ ਸਿੰਘ ਨੇ ਕਦੇ ਸਵਾਲ ਨਹੀਂ ਕੀਤਾ, ਕੇਪੀ ਸਿੰਘ ਨੇ ਕਦੇ ਪੁੱਛਿਆ ਨਹੀਂ ਸਰ। ਮੈਨੂੰ ਆਪਦਾ ਨਾਮ ਅੱਜ ਵਾਰ ਵਾਰ ਲੈਣਾ ਪੈ ਰਿਹਾ ਤੁਹਾਡੇ ਕਰਕੇ। ਧਾਰੀ ਸਾਹਿਬ ਬੋਲੋ। ਹਾਂਜੀ ਹਾਂਜੀ, ਮੇਰੇ ਤੋਂ ਵੀ ਜਵਾਬ ਲੈ ਲਓ। ਬੋਲੋ ਬੋਲੋ ਬੋਲੋ। ਬਿਲਕੁਲ, ਇਹ ਜਿਹੜੇ ਦਾਦੂਵਾਲ ਸਾਹਿਬ ਕਹਿ ਰਹੇ ਹੈਗੇ ਆ ਵਾਕਈ ਹਾਲਾਤ ਦੇ ਮੁਤਾਬਕ ਇਹ ਚੱਲਦੇ ਹੈਗੇ ਆ। ਜਦੋਂ ਆਪਣਾ ਕੋਟਪੂਰਾ ਦੇ ਵਿੱਚ ਬਰਗਾੜੀ ਦੇ ਵਿੱਚ ਹਾਲਾਤ ਸਾਥ ਸੀ ਉਦੋਂ ਇਹ ਉੱਥੇ ਬੈਠੇ ਸੀ। ਅੱਜ ਜਿਹੜੀਆਂ ਬਾਕੀ ਬੇਅਦਬੀਆਂ ਹੋਈਆਂ ਹੈਗੀਆਂ ਉਸ ਟਾਈਮ ਹਾਲੇ ਇਹਨਾਂ ਦੇ ਬਰਾਬਰ ਹਾਲਾਤ ਨਹੀਂ ਬਣੇ, ਇਹਨਾਂ ਨੇ ਕਿੰਨੇ ਕੁ ਲੰਗਰ ਲਾਏ ਵੀ ਇਹ ਵੀ ਦੱਸ ਦੇਣ। ਚਲੋ, ਮੈਂ ਪੁੱਛ ਰਿਹਾ ਸਵਾਲ, ਇਹ ਸਵਾਲ ਪੁੱਛ ਰਿਹਾ। ਧਾਰੀ ਸਾਹਿਬ ਪੁੱਛ ਰਿਹਾ, ਧਾਰੀ ਸਾਹਿਬ ਇੱਕ ਦਾਦੂਵਾਲ ਸਾਹਿਬ ਤੁਸੀਂ ਖੁਦ ਕੀ ਕੀਤਾ ਸਰ ਇਸ ਕਿਸਾਨ ਮੋਰਚੇ ਦੇ ਲਈ? ਅਸੀਂ ਇਸ ਕਿਸਾਨ ਮੋਰਚੇ ਚ ਮੈਡੀਕਲ ਕੈਂਪ ਸਿੰਘੂ ਬਾਰਡਰ ਤੇ ਵੀ ਟਿਕਰੀ ਬਾਰਡਰ ਤੇ ਲੰਗਰ ਵੀ, ਔਰ ਸਾਡੇ ਹਰਿਆਣਾ ਕਮੇਟੀ ਦੇ ਦੋ ਆਗੂ ਪੱਕੇ ਤੌਰ ਤੇ ਇੱਕ ਟਿਕਰੀ ਬਾਰਡਰ ਦੇ ਇੱਕ ਕਿਸਾਨ ਸੇਵਾ ਸਮਿਤੀ ਲੰਗਰਾਂ ਦੇ ਵਿੱਚ ਜਿਹੜੀ ਸੇਵਾ ਵਾ, ਔਰ ਮੈਂ ਖੁਦ ਜਾ ਕੇ ਲੰਗਰਾਂ ਦੇ ਵਿੱਚ ਹਿੱਸਾ ਵੀ ਪਾ ਕੇ ਔਰ ਸੰਯੁਕਤ ਮੋਰਚੇ ਦੀ ਸਟੇਜ ਤੇ ਵੀ ਬੋਲ ਕੇ ਆਏ ਹਾਂ। ਅਸੀਂ ਭਾਵੇਂ ਹਰਿਆਣਾ ਦੇ ਅੰਦਰ ਬੀਜੇਪੀ ਦੀ ਸਰਕਾਰ ਆ, ਸਾਨੂੰ ਇਸ ਗੱਲ ਨਾਲ ਕੋਈ ਨੀ, ਪਰ ਇਹੀ ਜੇ ਬਾਦਲ ਦਲ ਦਾ ਅੱਜ ਬੀਜੇਪੀ ਦਾ ਅਲਾਇੰਸ ਹੁੰਦਾ ਇਹਨਾਂ ਕਿਸੇ ਨੂੰ ਪਾਣੀ ਦਾ ਗਲਾਸ ਨੀ ਸੀ ਪਿਆਉਣਾ। ਤੁਸੀਂ ਲੰਗਰਾਂ ਦੀ ਗੱਲ ਕਰਦੇ ਆ, ਅੱਜ ਬਾਦਲ ਬੀਜੇਪੀ ਅਲਾਇੰਸ ਨਹੀਂ ਆ, ਤੇ ਆਪਣਾ ਬੀਜੇਪੀ ਤੇ ਪ੍ਰੈਸ਼ਰ ਬਿਲਡ ਕਰਨ ਵਾਸਤੇ ਜਿਹੜੀਆਂ ਇੱਦਾਂ ਦੀਆਂ ਗੱਲਾਂ ਇਹਨਾਂ ਦੀਆਂ। ਧਾਰੀ ਸਾਹਿਬ ਇਦਾਂ ਨਾ ਕਰੋ, ਧਾਰੀ ਸਾਹਿਬ ਇਦਾਂ ਨਾ ਕਰੋ ਪਲੀਜ਼, ਧਾਰੀ ਸਾਹਿਬ ਇਦਾਂ ਨਾ ਕਰੋ ਪਲੀਜ਼, ਧਾਰੀ ਸਾਹਿਬ ਇਦਾਂ ਨਾ ਕਰੋ ਪਲੀਜ਼। ਮੈਂ ਆ ਰਿਹਾ ਦਾਦੂਵਾਲ ਸਾਹਿਬ ਵਾਪਸ ਆਊਂਗਾ। ਪ੍ਰਿੰਸ ਵੜੈਚ, ਪ੍ਰਿੰਸ ਵੜੈਚ, HSGPC, SGPC, ਜਿੰਨੇ ਵੀ ਉੱਥੇ ਧਾਰਮਿਕ ਸੰਸਥਾਵਾਂ ਹੋਰ ਵੀ ਤੁਹਾਡੇ ਉੱਥੇ ਜਿਹੜੀਆਂ ਹੋਰ ਧਾਰਮਿਕ ਸੰਸਥਾਵਾਂ ਹੈਗੀਆਂ, ਕਿ ਸਾਰੀਆਂ ਆਪ ਮੁਹਾਰੇ ਤੁਹਾਡੀ ਮਦਦ ਕਰਦੀਆਂ ਪਈਆਂ ਜਾਂ ਤੁਹਾਨੂੰ ਕਹਿਣਾ ਪੈ ਰਿਹਾ? ਦੇਖੋ, ਇਸ ਨੇਕ ਕੰਮ ਦੇ ਅੰਦਰ ਕੋਈ ਵੀ ਧਾਰਮਿਕ ਸੰਸਥਾ ਹੈ, ਕੋਈ ਵੀ ਅਦਾਰਾ ਹੈ, ਕੋਈ ਵੀ ਸੰਗਠਨ ਹੈ, ਆਪ ਮੁਹਾਰਾ ਹੋ ਕੇ ਕਿਸਾਨਾਂ ਦੀ ਸੇਵਾ ਕਰਦਾ ਪਿਆ। ਉਹਨਾਂ ਦੀ ਆਪਣੀ ਲੜਾਈ ਹੈ, ਸਾਨੂੰ ਕਿਸੇ ਨੂੰ ਕਹਿਣਾ ਨਹੀਂ ਪਿਆ। ਅੱਜ ਦਾ ਮੁੱਦਾ ਸਿਰਫ ਇੰਨਾ ਹੈ ਕਿ ਟਰੂਨੀ ਸਾਹਿਬ ਦੀ ਗੱਲ ਸੁਖਬੀਰ ਬਾਦਲ ਨਾਲ ਹੋਈ ਜਾਂ ਨਹੀਂ ਹੋਈ, ਸਾਡਾ ਕਲੀਅਰ ਕੱਟ ਕਹਿਣਾ ਕੋਈ ਗੱਲ ਨਹੀਂ ਹੋਈ। ਅਗਰ ਹੋਈ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਕੋਈ ਕੋਈ ਕੋਲ ਡਿਟੇਲ ਕੋਈ ਇਸ ਟਾਈਮ ਤੇ ਫੋਨ ਆਇਆ ਕੁਝ ਦਾ ਸਬੂਤ ਹੋਏਗਾ ਤੁਸੀਂ ਦੇ ਸਕਦੇ ਹੋ? ਇੱਕ ਮਿੰਟ, ਗੱਲ ਸਿਰਫ ਮੇਰੀ ਕੰਪਲੀਟ ਕਰ ਲਓ। ਪ੍ਰਿੰਸ ਵੜਾਜ, ਮੈਂ ਤੁਹਾਡੀ ਗੱਲ ਅੱਗੇ ਵਧਾ ਰਿਹਾ। ਪ੍ਰਿੰਸ ਵੜਾਜ, ਤੁਸੀਂ ਕਾਲ ਡਿਟੇਲ ਦੇ ਸਕਦੇ ਹੋ ਜਿਸ ਵੇਲੇ ਦੀ ਉਹ ਗੱਲਬਾਤ ਕਹਿ ਰਹੇ ਹੋਈ ਹੈ? ਸਾਡਾ ਫੋਨ ਚੈੱਕ ਕਰੋ, ਸਾਡੇ ਕੋਲ ਨੰਬਰ ਹੀ ਨਹੀਂ ਹੈ ਭਾਈ, ਸੁਖਬੀਰ ਬਾਦਲ ਦਾ ਨੰਬਰ ਹੀ ਨਹੀਂ ਹੈ ਸਾਡੇ ਕੋਲ। ਸਾਡੀ ਕਦੀ ਵੀ ਟਰੂਨੀ ਸਾਹਿਬ ਦੀ ਅੱਜ ਤੱਕ ਪੂਰੀ ਜ਼ਿੰਦਗੀ ਦੀ ਗੱਲ ਨਹੀਂ ਹੋਈ ਉਹਨਾਂ ਨਾਲ, ਮੈਂ ਇੰਨਾ ਵੱਡੀ ਗੱਲ ਕਹਿ ਰਿਹਾ। ਹੋਰ ਦੱਸੋ, ਅੱਜ ਤੱਕ ਗੱਲ ਨਹੀਂ ਹੋਈ ਆਪਣੇ ਪੂਰੇ ਲਾਈਫ ਟਾਈਮ ਦੇ ਅੰਦਰ। ਪ੍ਰਿੰਸ ਵੜੈਚ, ਮੈਸੇਜ ਪਤਾ ਕੀ ਗਿਆ ਸੀ? ਮੈਸੇਜ ਪਤਾ ਕੀ ਗਿਆ ਸੀਗਾ? ਜਦੋਂ ਸੁਖਬੀਰ ਸਿੰਘ ਬਾਦਲ ਦਾ ਬਿਆਨ ਦਾ ਮੈਸੇਜ ਇਹ ਗਿਆ ਕਿ ਚੜੂਨੀ ਸਾਹਿਬ ਸੁਖਬੀਰ ਸਿੰਘ ਬਾਦਲ ਦੇ ਦਮ ਤੇ ਚੋਣਾਂ ਲੜਨ ਦੀ ਗੱਲ ਕਰਦੇ ਪਏ ਸੀਗੇ, ਇਹ ਫੋਨ ਤੇ ਤਾਂ ਹੀ ਗੱਲ ਹੋਈ ਹੈ, ਇਹ ਮੈਸੇਜ ਗਿਆ ਤੁਹਾਡਾ? ਪ੍ਰਿੰਸ ਵੜੈਚ, ਕੋਈ ਗੱਲ ਹੋਈ, ਮੈਂ ਇਹੀ ਗੱਲ ਤੇ ਆ ਰਿਹਾ ਸੀ ਤੁਹਾਡੇ ਸਵਾਲ ਤੇ ਹੀ। ਇਸ ਸਮੇਂ ਜਿੰਨੀਆਂ ਵੀ ਰਾਜਨੀਤਿਕ ਦਲ ਨੇ ਉਹ ਕੀ ਚਾਹ ਰਹੇ ਨੇ ਕਿ ਕਿਸਾਨਾਂ ਲਈ ਪਹਿਲਾਂ ਤਾਂ ਕੁਝ ਕੀਤਾ ਨੀ, ਹੁਣ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਤੇ ਸਹਾਨੁਭੂਤੀ ਲੈ ਲਈ ਜਾਏ, ਇਹਨੂੰ ਕੈਸ਼ ਕਰ ਲਿਆ ਜਾਏ, ਕਿਸੇ ਕਿਸਾਨ ਹਮਾਇਤੀਆਂ ਲੋਕਾਂ ਨੂੰ ਇਹ ਲੱਗੇ। ਇਸੇ ਕੜੀ ਚ ਸਾਨੂੰ ਲੱਗਦਾ ਸੁਖਬੀਰ ਬਾਦਲ ਨੇ ਬਿਆਨ ਜਾਰੀ ਕੀਤਾ ਕਿ ਅਸੀਂ ਕਿਸਾਨਾਂ ਦੇ ਹਮਾਇਤੀ ਆ, ਕਿਸਾਨਾਂ ਨੂੰ ਲੱਗੇਗਾ ਲੰਗਰ ਲਗਾ ਰਹੇ ਹਾਂ,
किसान नेता सानू कहिंदे ने ते किसान सानू आके वोटां पा देणगे जां किसान साडे नाल जुड़ जाणगे। असीं खंडन करदे आ, साडी कोई गल नहीं होई, सानू सबूत देण, असीं अपनी कोल डिटेल देण लई तैयार आ, इहनां कोल कोई है तां दे दे। ठीक है प्रिंस कुल्लर साहब, इस पूरे मुद्दे दे उत्ते कॉल डिटेल मंगी जा रही है, तुसीं सहमत हो इस सवाल दे नाल? सहमत हो प्रिंस कुल्लर? गल ये के पी जी, तुसीं देखो धारनी साहब बड़े सीनियर ने, एडवोकेट ने, बड़े ने, जे इहो गल दा जवाब गोलमोल दे रहे आ ते फिर हुण जिहड़े चडूनी साहब दे प्रवक्ता ने उहनां दी जथेबंदी तों, उह ते फिर ठीक ही कह रहे आ कि जे इल्जाम ला रहे आ फिर कॉल डिटेल दे देण, कितें आफ्टर आल किसे ना किसे नंबर तों ते कॉल कीता ही होऊगा। बाकी के पी जी, जिहड़ी मैं तुहानूं इक अगे वी बार बार गल करना, इह देखो जे एस जी पी सी ने हरियाणा वोटां दी राजनीति कर रहे आ, इहनू किसानी अंदोलन नूं लियो लाउण दी इह स्टेटमेंट जारी नहीं सी करनी चाहीदी सुखबीर बादल जी नूं? की लोड़ सी इह गल करन दी? ठीक जी, आपां इन्नी दिल दे नाल सेवा कर रहे आ। चलो एक मैं होर छोटा ब्रेक लूंगा, ब्रेक तो बाद वापस आऊंगा। जिहड़ी सेवा हुंदी है कहिंदे दसी नहीं जाती हुंदी की, बाकी सब सियाने जिहड़े पैनलिस्ट बैठे आ इन्हां नूं पता सेवा दा महत्व की हुंदा। तो एक होर छोटा जिहा ब्रेक लैके वापस आ रहे हां। करनाल च किसान मोर्चे लई लंगर की सेवा ते सियासी लड़ाई क्यों? धारनी साहब आपां आखिरी हिस्से विच हां, तो मैं कुछ कमेंट तुहाडे लैणे आ। धारनी साहब, धारनी साहब कोई फर्क नहीं पैंदा गा जे इधरों उधरों कोई बयान दे विच कोई गलती हुई है, जे तुहाडे ते गलती हुई है तां तुसीं दस दो, जे उहनां तों गलती हुई है आपस च बैठ के मिलदा मसला सुलझा लेना चाहिए। धारनी साहब इस मुद्दे ते मैं तुहाडे नाल हां, डिबेट होनी ही नहीं चाहिए सी, मैं तो शुरू में ही कहा नहीं डिबेट होनी चाहिए सीगी, पर यह डिबेट का इशू बनाया जा रहा धारनी साहब, इसलिए मैं चाहुंदा साडे दर्शकां नूं ये साफ होवे सच्चा कौन हैगा। धारनी साहब प्लीज़। देखो ये कोई एड्डी वड्डी गल नहीं हैगी जिहदे विच सच्चाई कढ़न वाली गल हैगी है। देखो एक पार्टी दे प्रधान ये कह रहे हैगे कि मैनूं फोन आया, मैं अगे फोन करता ना उन्होंने विचों कुछ कढ़ना ना पाउंदा। और दूसरी गल जिहड़े हैगे आ चडूनी साहब अज बिलकुल डिनाई कर रहे गए, उन्हां दी की मजबूरी हैगी की नहीं हैगी। देखो पहला दर्शन पाल जी बारे भी उन्होंने दस्या हैगा, होर नेतावां बारे भी दस्या, जदों जदों किसी ने कोई कॉल की है, फोन किया या अपना ट्विटर राही ट्वीट किया है तां श्रोमणी, देखो इहदे च कोई गल नहीं हैगी। श्रोमणी कमेटी नूं गल करनी, श्रोमणी कमेटी नूं मैसेज करना जां फोन करना, ते श्रोमणी कल दे प्रधान नूं फोन करना ते मैसेज करना, यह दो चीजां बहुत फर्क है सर। एक मिनट सर, धारनी साहब पूरा सवाल सुन लिया करो ना। धारनी साहब इन्ने काले क्यों पए ने सर, आपां कितें जाणा सर? धारनी साहब सवाल इस करके सीगा क्योंकि किसान आगुआं ते वार वार इल्जाम लगते पए है कि उस पोलीटिकल बैकिंग है, सियासत उन्होंने नाल है, कोई पार्टी उन्होंने बैक, कदे कांग्रेस का नाम आता, कदे श्रोमणी अकाली दल का नाम आता, वो इस करके तो अड़े तो कतराउंदे आ। धारनी साहब तुसीं समझदे क्यों नहीं गए? देखो मैं थोनू एक गल करा, मैं ये गल वैसे करनी नहीं सी चाहुंदा। उस दिन गुरु श्री गुरु ग्रंथ साहब महाराज का गुरता गद्दी दिवस सी और बीबी जी उस दिन बहुत बिजी सी और जिस टाइम ते गल होई है जे होर पासे फोन कर भी दिता इहदे विच कोई गल नहीं। और दूजी गल जिद को करन लग पए ने धारनी साहब, एक मिनट सर धारनी साहब क्यों तुसीं गुस्सा कर इन्ना गुस्सा क्यों करी बैठे धारनी साहब तुसीं? अज धारनी साहब जिहड़ी गल बीजेपी कहिंदी पई उही श्रोमणी अकाली दल कहिण लग पिया कि जिन्हां ने इलैक्शन लड़नी आ तां ਕੀ ਹੋ ਗਿਆ, ਤੁਹਾਡਾ ਵਿਰੋਧ ਹੋ ਗਿਆ ਸੀ ਮੋਗੇ, ਇਸ ਲਈ ਇਹ ਗੁੱਸਾ? ਬਿਲਕੁਲ ਵਿਰੋਧ ਵਾਲੀ ਗੱਲ ਨਹੀਂ ਹੈਗੀ। ਕੱਲ ਹਰ ਹਰਿਆਣੇ ਦੇ ਚੈਨਲ ਤੇ, ਹਰ ਪੰਜਾਬ ਦੇ ਚੈਨਲ ਤੇ ਆਪਣਾ ਹਰਿਆਣਾ ਦੀ ਜਿਹੜੇ ਮੰਤਰੀ ਸੰਤਰੀ ਹੈਗੇ ਆ ਹਰ ਇੱਕ ਦਾ ਬਿਆਨ ਚੱਲਦਾ ਰਿਹਾ ਕਿ ਚਡੂਨੀ ਸਾਹਿਬ ਨੂੰ ਬੈਕਿੰਗ ਜਿਹੜੀ ਹੈਗੀ ਆ ਉਹ ਕਾਂਗਰਸ ਦੀ ਹੈਗੀ ਆ, ਉਹਨਾਂ ਨੂੰ ਇੰਨਾ ਪੈਸਾ ਜਿਹੜਾ ਹੈਗਾ ਕਾਂਗਰਸ ਨੇ ਦਿੱਤਾ। ਤੁਸੀਂ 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 ਸਰ ਤੁਸੀਂ ਇਹਦੇ ਨਾਲ ਖੜਦੇ ਹੋ, ਚਡੂਨੀ ਸਾਹਿਬ ਨੂੰ ਬੈਕਿੰਗ ਕਾਂਗਰਸ ਦੀ ਆ ਤੇ ਪੈਸਾ ਪੈਸਾ ਦੇ ਰਹੀ ਹੈ ਕਾਂਗਰਸ ਉਹਨੂੰ? ਚਡੂਨੀ ਸਾਹਿਬ ਕਹਿ ਰਹੇ ਸੀ ਤੁਹਾਡੇ ਚੈਨਲ ਨਾਲ। ਨਹੀਂ ਨਹੀਂ ਤੁਸੀਂ ਤੁਸੀਂ ਸਰ ਸ਼੍ਰੋਮਣੀ ਅਕਾਲੀ ਦਲ ਸਪੋਰਟ ਕਰਦਾ ਇਸ ਬਿਆਨ ਨੂੰ? ਬਿਲਕੁਲ ਨਹੀਂ ਕਰਦਾ, ਬਿਲਕੁਲ ਨਹੀਂ ਕਰਦਾ ਸਰ। ਹੁਣ ਤੁਸੀਂ ਭੱਜ ਗਏ, ਦੱਸੋ
बारे सफाई भी नहीं मंगनी चाहिए, चाहे एलीगेशन सुखबीर सिंह ते लगन, चाहे गुरनाम सिंह चड़ूनी ते लगन, सियासत है एलीगेशन लगदी है छोटा टाइम लाता गल आम जनता वास्ते जी गल देखते कि मुद्दा छोटा जबकि मुद्दा बहुत वड्डा वा। देखो जदों इन्हां दा हर जगह विरोध हो रहा श्रोमणी अकाली दल दा ਉਹ ਪੋਲੀਟੀਕਲ ਸਟੇਟਮੈਂਟ ਦੇ ਤਹਿਤ ਇਹਨੂੰ ਯੂਜ਼ ਕਰਨਾ ਚਾਹੁੰਦੇ ਸੀ। ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਕਿਸਾਨਾਂ ਦੇ ਬੜੇ ਮਦਦਗਾਰ ਆ, ਕਿਸਾਨ ਜਥੇਬੰਦੀਆਂ ਸਾਡੇ ਨਾਲ ਆ, ਅਸੀਂ ਕਿਸਾਨਾਂ ਦੇ ਸਪੋਰਟਰ ਆ, ਠੀਕ ਹੈ ਜੀ। ਔਰ ਜਿਹੜੀ ਬੀਜੇਪੀ ਵਾਲੇ ਐਲੀਗੇਸ਼ਨ ਲਾਉਂਦੇ ਨੇ ਇਹ ਉਹਦੀ ਸਪੋਰਟ ਕਰ ਰਹੇ ਨੇ ਕਿ ਉਹ ਜਿਹੜਾ ਪੋਲੀਟੀਕਲ ਜਿਹੜਾ ਹੈਗਾ ਵਾ ਸਮਰਥਨ ਆ ਉਹਨੂੰ ਕਿਸਾਨੀ ਅੰਦੋਲਨ ਨੂੰ। ਇਹ ਤੁਸੀਂ ਗੱਲ ਡੂੰਘਾਈ ਸਮਝੋ ਕੇਪੀ ਜੀ, ਤੁਸੀਂ ਤੇ ਇੰਨੇ ਸਿਆਣੇ ਹੋ, ਤੁਹਾਨੂੰ ਤੇ ਇੱਕ ਇਸ਼ਾਰੇ ਤੋਂ ਪਤਾ ਲੱਗ ਜਾਂਦਾ ਜੀ ਇਹਨਾਂ ਨੇ ਸਟੇਟਮੈਂਟ ਕਿਸ ਗੱਲ ਨਾਲ ਦਿੱਤੀ ਹੈ। ਸੋ ਇਹ ਗੁੰਮਰਾਹ ਕਰਨ ਦੀ ਰਾਜਨੀਤੀ ਇਹਨਾਂ ਦੀ ਹੈਗੀ ਸ਼੍ਰੋਮਣੀ ਅਕਾਲੀ ਦਲ ਦੀ। ਤੁਸੀਂ ਇਹਨੂੰ ਇਸ ਨਜ਼ਰੀਏ ਨਾਲ ਦੇਖੋ ਜੋ ਇਹਨਾਂ ਨੇ ਬਿਆਨ ਸਟੇਟਮੈਂਟ ਦਿੱਤੀ, ਕਿਹੜੇ ਮੌਕੇ ਦਿੱਤੀ, ਜਦੋਂ ਕੱਲ ਸਿਰਸਾ ਜੀ ਨੇ ਜਿਹੜੇ ਆਪਣੇ ਡਕੈਤ ਜੀ ਨੇ ਖੁੱਲ ਕੇ ਇਹਨਾਂ ਦਾ ਵਿਰੋਧ ਕੀਤਾ, ਉੱਥੇ ਕਿਹਾ ਕਿ ਇਹਨਾਂ ਨੂੰ ਕਿਹੜੀ ਕਾਹਲੀ ਹੈ, ਜਦੋਂ ਕਿਸਾਨ ਘਰਾਂ ਚ ਹੈ ਨੀ, ਪਿੰਡਾਂ ਚ ਇਹ ਚੋਰੀ ਕਰਨ ਜਾਂਦੇ ਆ। ਦੱਸੋ ਇੱਥੋਂ ਤੱਕ ਦੇ ਸ਼ਬਦ ਇਸਤੇਮਾਲ ਕਰਕੇ ਇਹਨਾਂ ਲਈ ਵੀ ਸਾਲ ਹੋ ਗਿਆ, ਉਦੋਂ ਤੇ ਲੰਬੇ ਨੀ ਚਿੱਠੀਆਂ ਇਹਨਾਂ ਦੀਆਂ, ਜਦੋਂ ਉੱਥੇ ਬਹਿ ਕੇ ਆਰਡੀਨੈਂਸ ਪਾਸ ਕੀਤੇ ਗਏ ਉਦੋਂ ਤੇ ਇਹਨੇ ਦੱਸਿਆ ਨੀ। ਕਿਸੇ ਨੇ ਅਕਾਲੀ ਦਲ ਨੇ ਵੀ ਅਸੀਂ ਕਿਸਾਨਾਂ ਨਾਲ ਗੱਲ ਕਰੀਏ, ਉਦੋਂ 4 ਮਹੀਨੇ ਗੁਣ ਗਾਉਂਦੇ ਰਹੇ ਵੱਡੇ ਬਾਦਲ ਸਾਹਿਬ। ਪ੍ਰਿੰਸ ਕੁਲਰ ਸਾਹਿਬ ਤੁਹਾਡੀ ਪਾਰਟੀ ਦਾ ਇਲਜ਼ਾਮ ਲੱਗਦਾ ਪਿਆ ਹੈ ਕਿ ਤੁਹਾਡੀ ਪਾਰਟੀ ਦਾ ਚੰਦਾ ਲੈ ਕੇ ਗੁਰਨਾਮ ਸਿੰਘ ਚੜੂਨੀ ਅੱਗੇ ਵੱਧਦੇ ਪਏ ਆ। ਗੱਲ ਇਹ ਹੈ ਕਿ ਪੀਰੀ ਇਲਜ਼ਾਮ ਲਾਉਣ ਦੀ ਕਿਹੜੀ ਗੱਲ ਹੈ, ਕੋਈ ਗੱਲ ਕਰੇ ਨਾ, ਇਹਦਾ ਮਤਲਬ ਹਰਿਆਣੇ 'ਚ ਜਿਹੜੇ ਕਾਂਗਰਸ ਵਾਲੇ ਵਿਰੋਧ ਕਰ ਰਹੇ ਆ ਬੀਜੇਪੀ ਵਾਲਿਆਂ ਦਾ, ਸਾਰੇ ਉਹ ਕਿਸਾਨ ਬੈਠੇ ਆ। ਉੱਤਰਾਖੰਡ ਮਹਾਂਪੰਚਾਇਤ ਹੋਈ ਹੈ ਜਿਹੜੀ ਮੁਜ਼ੱਫਰਨਗਰ, ਉੱਥੇ ਕਾਂਗਰਸ ਦੇ ਬੰਦੇ ਚਲੇ ਗਏ ਨੇ। ਇਹ ਵੀ ਬੇਬੁਨਿਆਦੀਆਂ ਗੱਲਾਂ ਨੇ ਜੀ। ਅਸੀਂ ਕਿਸਾਨੀ ਅੰਦੋਲਨ ਦੇ ਨਾਲ ਆ, ਅਸੀਂ ਕਹਿੰਦੇ ਹਾਂ ਕਿ ਕਿਸਾਨ ਅੰਦੋਲਨ ਜਿੰਨਾ ਸ਼ਾਂਤਮਈ ਚੱਲਿਆ ਇਹ ਕੋਸ਼ਿਸ਼ ਕਰ ਰਹੇ ਹਾਂ। ਮੈਂ ਸ਼ੁਰੂ 'ਚ ਗੱਲ ਕਹੀ ਕੇਪੀ ਜੀ, ਇਹ ਡਿਵਾਈਡ ਡੀਫੇਮ ਡਿਸਟਰੋਏ ਔਰ ਡਾਇਰੈਕਟ ਡਾਇਵਰਟ ਕਰਨ ਦੀ ਕੋਸ਼ਿਸ਼ ਕਰਦੇ ਆ ਸੈਂਟਰ ਵਾਲੇ, ਇਹਦੇ ਤਹਿਤ ਇਹ ਗੱਲਾਂ ਚੱਲਦੀਆਂ ਪਈਆਂ ਨੇ। ਕਿਸਾਨ ਜਥੇਬੰਦੀਆਂ ਨੂੰ ਸੁਚੇਤ ਰਹਿਣਾ ਪਏਗਾ, ਹੈ ਤਾਂ ਬਹੁਤ ਸੁਚੇਤ ਪਰ ਇਹ ਗੱਲਾਂ ਤੋਂ ਬਚਣਾ ਪਏਗਾ ਆਪਾਂ ਨੂੰ। ਠੀਕ ਹੈ, ਤਾਂ ਦੇ ਬੀਜੇਪੀ ਦੇ ਬਿਆਨ ਆਉਂਦੇ ਆ, ਤੁਸੀਂ ਸਮਝਦੇ ਹੀ ਹੋ, ਜਿਵੇਂ ਹਰਜੀਤ ਗਰੇਵਾਲ ਦੂਜੇ वक्त भी इन्ना ही है। बहुत धन्यवाद तुहाडा अमरजीत सिंह धारनी, प्रिंस कुल्लर साहब तुहाडा बहुत धन्यवाद, प्रिंस वड़ैच बीके यू तो चड़ूनी तुहाडे तो सीगे वड़ैच साहब तुहाडा बहुत धन्यवाद, जदा बलजीत सिंह दादूवाल प्रधान हरियाणा सिख गुरद्वारा प्रबंधक कमेटी उन्हों का भी बहुत धन्यवाद। अखीर में साढ़े नाल नहीं सके लंगर लिए फोन झूठ बोलता कौन, नितारा तुसी कर लियो क्योंकि इस पूरे मामले दे विच कोई तो सच्चा है, पर लंगर लिए ये लड़ाई होनी चाहती है, ये सियासी लड़ाई छड़नी चाहती है, इस पर बहस होनी चाहती है। मैं खुद जो निजी तौर पर कहां तो लंगर के उत्ते सियासत के विचाले बहस नहीं होनी चाहिए, पर सानू इसलिए बहस ये करनी पई है क्योंकि तुहानू पता लगना चाहिए कि इस पूरे मुद्दे के उत्ते राजनीतिक रंगत देने की कोशिश क्यों की जा रही है। वो इसलिए की जा रही है कि किसानों के वोट बैंक का बहुत बड़ा मसला है, तो जो पंजाब दे विच चोणां होण तां इहो जे बयान आने सुभाविक है, पर हुण किन्ने किन्दे बयान की फूक कड़ती यह सवाल तुहाडे अगे पिया, तो फैसला तुसी करना लंगर लई कौन झूठ बोलता कौन। बहुत धन्यवाद।